ਤਰਕ ਆ ਤੁਸੀਂ ਚੈੱਕ ਕਰਨੇ ਆ ਪਰ ਇੱਕ ਡਰ ਵਿੱਚੋਂ ਨਿਕਲੀ ਹੋਈ ਗੱਲ ਹੈ ਤੇ ਜਦੋਂ ਭਾਰਤ ਦੇ ਵਿੱਚ ਡਰ ਹੋਵੇਗਾ ਤਾਂ ਡੈਮੋਕ੍ਰੇਸੀ ਨੂੰ ਖਤਰਾ ਹੋਵੇਗਾ, ਡੈਮੋਕ੍ਰੇਸੀ ਨੂੰ ਨੁਕਸਾਨ ਹੋਵੇਗਾ। ਆ ਮੇਰੇ ਕੋਲ ਸਾਰਾ ਪਿਆ ਚਾਰਟ ਜਿਹੜਾ ਇਹ ਰਿਪੋਰਟ ਪੇਸ਼ ਹੋਈ ਆ ਉਹ ਤੁਸੀਂ ਵੀ ਸਾਰੇ ਪੜ੍ਹਿਓ। ਗੂਗਲ ਤੋਂ ਇੰਟਰਨੈਟ ਦੇ ਜ਼ਰੀਏ ਡਾਊਨਲੋਡ ਕਰ ਸਕਦੇ ਹੋ ਤੁਸੀਂ। ਡਾਊਨਲੋਡ ਕਰਕੇ ਇਹ ਰਿਪੋਰਟ ਪੜ੍ਹਿਓ। ਇਹਦੇ ਵਿੱਚ 60 ਤਰ੍ਹਾਂ ਦੇ ਪੈਰਾਮੀਟਰ ਹੈਗੇ ਆ। ਉਹ ਜੋ ਪੁਆਇੰਟ ਵਾਈਜ਼ ਸਭ ਕੁਝ ਦੱਸਿਆ ਗਿਆ ਕਿ ਕਿੱਥੇ ਕਿੱਥੇ ਸਾਨੂੰ ਨੁਕਸਾਨ ਹੋ ਰਿਹਾ ਤੇ ਸਾਰਿਆਂ ਨੂੰ ਰਲ ਕੇ ਆ ਜਿਹੜਾ ਸਵਾਲ ਪੁੱਛਣਾ ਚਾਹੀਦਾ, ਦੱਸ ਕਿਉਂ ਹੋਇਆ ਲੋਕਤੰਤਰ ਨੂੰ ਨੁਕਸਾਨ। ਅਸੀਂ ਤਾਂ ਕਿਉਂ ਪੁੱਛਾਂਗੇ, ਬਤਾ ਇਹ ਕਾਫਲਾ ਲੁਟਾ ਕਿਉਂ। ਬਹੁਤ ਧੰਨਵਾਦ। To the Point is brought to you by the Science Family Dealerships and Gulf Freight Incorporated. This is Just Broadcasting and you're watching Just Punjabi. ਕੀ ਤੁਸੀਂ ਇੰਡੀਆ ਜਾ ਰਹੇ ਹੋ? ਜੇ ਤੁਸੀਂ ਟਰੈਵਲ ਅਪਵਰਡ ਨੂੰ ਫੋਨ ਕਰਦੇ ਹੋ ਤਾਂ ਤੁਹਾਨੂੰ ਮਿਲ ਸਕਦਾ ਹੈ ਦਿੱਲੀ ਦਾ ਟਿਕਟ $500 ਅਤੇ ਅੰਮ੍ਰਿਤਸਰ ਦਾ $820 ਚ ਤੇ ਫਿਰ ਛੇਤੀ ਹੀ ਕਾਲ ਕਰੋ। travelopod.com, best fares always. This is Just Broadcasting and you're watching Just Punjabi. Aj da Mudda is brought to you by MG Tire. ਜਸ ਪੰਜਾਬੀ ਦੇਖਦੇ ਸਾਰੇ ਦਰਸ਼ਕਾਂ ਨੂੰ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ। ਮੈਂ ਹਾਂ ਆਸ਼ਮਿਤਾ। ਅੱਜ ਪ੍ਰੋਗਰਾਮ ਹੋਏਗਾ ਔਨ ਸਟੂਡੈਂਟਸ ਕਮਿੰਗ ਫਰਮ ਇੰਡੀਆ। ਸਾਡੇ ਇਸ ਥਰਸਡੇ ਦੀ ਐਪੀਸੋਡ ਦਾ ਮਕਸਦ ਇਹ ਹੁੰਦਾ ਹੈ ਕਿ ਉਹ ਪ੍ਰੋਗਰਾਮ ਹੋਏ ਜੋ ਇੱਥੇ ਦੀ ਆਡੀਅנס ਨੂੰ ਜੋੜੇ ਇਸ਼ੂਜ਼ ਨਾਲ ਜੋ ਅਮਰੀਕਾ ਵਿੱਚ ਵੀ ਅਫੈਕਟ ਕਰ ਰਹੇ ਹੈ ਸਾਡੀ ਕਮਿਊਨਿਟੀ ਨੂੰ ਤੇ ਇੰਡੀਆ ਵਿੱਚ ਵੀ ਕਮਿਊਨਿਟੀ ਨੂੰ ਅਫੈਕਟ ਕਰੇ। ਤੇ ਇਹੋ ਜਿਹਾ ਹੀ ਇੱਕ ਇਸ਼ੂ ਹੈਗਾ ਸਟੂਡੈਂਟਸ ਜੋ ਅਬਰੋਡ ਜਾਂਦੇ ਆ ਪੜ੍ਹਾਈ ਕਰਨ, ਯੂਨਾਈਟਿਡ ਸਟੇਟਸ ਵਿੱਚ ਆਉਂਦੇ ਆ F1 ਵੀਜ਼ਾ ਦੇ ਦੌਰਾਨ। ਉਨ ਸਟੂਡੈਂਟਸ ਦਾ ਕੀ ਐਕਸਪੀਰੀਅੰਸ ਹੁੰਦਾ ਹੈ। ਰੀਸੈਂਟਲੀ ਖਬਰਾਂ ਨਿਕਲੀਆਂ ਪਿਛਲੇ ਹੀ ਸਾਲ ਕਿ ਕਾਫੀ ਸਟੂਡੈਂਟਸ ਨੂੰ ਫਰਾਡ ਵਿੱਚ ਫੜਿਆ ਗਿਆ ਇਨ ਦ ਯੂਨਾਈਟਿਡ ਸਟੇਟਸ, ਜਿਨ੍ਹਾਂ ਨੇ F1 ਵੀਜ਼ਾ ਦੇ ਨਾਲ ਇੱਥੇ ਜਾਂ ਆਪਣਾ ਵੀਜ਼ਾ ਓਵਰਸਟੇ ਕੀਤਾ ਜਾਂ ਫਰਾਡੂਲੈਂਟ ਸਕੂਲਸ ਵਿੱਚ ਅਪਲਾਈ ਕਰਕੇ ਇੱਥੇ ਸਿਰਫ ਰਹਿਣ ਲਈ ਉਸ ਵੀਜ਼ੇ ਨੂੰ ਯੂਜ਼ ਕੀਤਾ। ਤੇ ਇਸ ਚੀਜ਼ ਵਿੱਚ ਸਿਰਫ 3 ਸਾਨੂੰ ਕਾਰਨ ਦਿਸਦੇ ਹੈ। ਜਾਂ ਤਾਂ ਇਹ ਸਟੂਡੈਂਟਸ ਇੰਡੀਆ ਤੋਂ ਹੀ ਮਿਸਗਾਈਡ ਹੋ ਕੇ ਆਉਂਦੇ ਹੈ, ਉੱਥੇ ਦੀ ਜੋ ਏਜੰਸੀਜ਼ ਹੁੰਦੀ ਹੈ ਉਹਨਾਂ ਦੇ ਨਾਲ ਇਹਨਾਂ ਨੂੰ ਸਕੈਮ ਕੀਤਾ ਜਾਂਦਾ ਹੈ ਕਿ ਤੁਹਾਨੂੰ ਐਜੂਕੇਸ਼ਨ ਦੇ ਰਾਹੀਂ ਤੁਸੀਂ ਅਬਰੋਡ ਜਾ ਸਕਦੇ ਹੋ। ਭਾਵੇਂ ਤੁਹਾਡੇ ਕੋਲ ਐਜੂਕੇਸ਼ਨ ਦੇ ਕ੍ਰੈਡੈਂਸ਼ੀਅਲਸ ਜਾਂ ਮੈਰਿਟਸ ਜਾਂ ਉਹ ਸਕਿੱਲਸ ਨਾ ਵੀ ਹੋਣ ਤਦ ਵੀ ਤੁਹਾਨੂੰ ਐਜੂਕੇਸ਼ਨ ਦੇ ਰਾਹੀਂ ਵੀਜ਼ਾ ਮਿਲ ਸਕਦਾ ਤੇ ਤੁਸੀਂ ਅਬਰੋਡ ਜਾ ਕੇ ਰਹਿ ਸਕਦੇ ਹੋ। ਜਾਂ ਤਾਂ ਇਹ ਪ੍ਰੋਬਲਮ ਇੰਡੀਆ ਤੋਂ ਸ਼ੁਰੂ ਹੋਈ ਹੈ। ਦੂਜੀ ਚੀਜ਼, ਜਦੋਂ ਤੁਸੀਂ ਇੱਥੇ ਆ ਜਾਂਦੇ ਹੋ ਸਟੂਡੈਂਟ ਵੀਜ਼ਾ ਦੇ ਰਾਹੀਂ, ਇੱਥੇ ਵੀ ਤੁਹਾਨੂੰ ਸਕੈਮ ਦਾ ਸ਼ਿਕਾਰ ਤੁਸੀਂ ਬਣ ਸਕਦੇ ਹੋ। ਜਿੱਦਾਂ ਲਾਸਟ ਈਅਰ ਫੈਬਰਰੀ ਵਿੱਚ ਆਪਾਂ ਸੁਣੀ ਸੀ ਸਟੋਰੀ ਕਿ 130 ਸਟੂਡੈਂਟਸ ਆਈਸ ਏਜੰਸੀ ਨੇ ਫੜੇ ਸੀ, ਅਰੈਸਟ ਕਰਕੇ ਡਿਪੋਰਟ ਕੀਤੇ। ਐਂਡ ਆਈਸ ਏਜੰਸੀ ਹੁੰਦੀ ਹੈ ਇਮੀਗ੍ਰੇਸ਼ਨਸ ਐਂਡ ਕਸਟਮ ਇਨਫੋਰਸਮੈਂਟ ਏਜੰਸੀ, ਜੋ ਰੇਡ ਪਾ ਕੇ ਇਮੀਗ੍ਰੈਂਟਸ ਨੂੰ ਚੁੱਕ ਕੇ ਜਾਂ ਡਿਪੋਰਟ ਕਰ ਦਿੰਦੀ ਹੈ ਜਾਂ ਉਹਨਾਂ ਨੂੰ ਲੌਕ ਕਰ ਦਿੰਦੀ ਹੈ। ਆਈਸ ਏਜੰਸੀ ਨੇ ਫੈਬਰਰੀ 2018 ਵਿੱਚ 130 ਸਟੂਡੈਂਟਸ ਨੂੰ ਫੜਿਆ ਸਟਿੰਗ ਆਪਰੇਸ਼ਨ ਵਿੱਚ, ਜਿਨ੍ਹਾਂ ਨੇ ਇੱਕ ਝੂਠ ਮੂਠ ਦੀ ਯੂਨੀਵਰਸਿਟੀ ਵਿੱਚ ਐਨਰੋਲਮੈਂਟ ਕੀਤੀ ਸੀ ਸਿਰਫ ਤਾਂ ਸਿਰਫ ਇੱਥੇ ਰਹਿਣ ਲਈ।
ਇੱਕ ਤਾਂ ਉਹ ਹੁੰਦੀ ਹੈ ਜੋ ਲੋਕੀ ਇੱਥੇ ਸਟੂਡੈਂਟਸ ਨੂੰ ਫਰਾਡ ਕਰ ਰਹੇ ਆ ਅਬਰੋਡ ਦੇ ਕੰਟਰੀਜ਼ ਵਿੱਚ, ਤੇ ਤੀਜੀ ਚੀਜ਼ ਜੋ ਇਸ ਮੁੱਦੇ ਵਿੱਚ ਸਾਨੂੰ ਦਿਸੀ ਹੈ ਉਹ ਹੈਗੀ ਕਿ ਸਟੂਡੈਂਟਸ ਆਪਣਾ ਹੀ ਮਨ ਬਣਾ ਕੇ ਆਉਂਦੇ ਆ, ਜਾਂ ਤਾਂ ਇੰਡੀਆ ਤੋਂ ਆਉਂਦੇ ਆ ਮਨ ਬਣਾ ਕੇ ਕਿ ਮੈਂ ਅਬਰੋਡ ਜਾਣਾ ਹੀ ਜਾਣਾ ਹੈ ਤੇ ਇਹ ਰਸਤਾ ਮੈਨੂੰ ਸਭ ਤੋਂ ਸੌਖਾ ਲੱਗਦਾ ਹੈ, ਸਭ ਤੋਂ ਕੁਇਕ ਲੱਗਦਾ ਹੈ, ਜਾਂ ਜਦੋਂ ਇੱਥੇ ਆਉਂਦੇ ਆ ਪੜ੍ਹਾਈ ਕਰਨ ਤੇ ਇੱਥੇ ਆ ਕੇ ਉਹਨਾਂ ਦਾ ਮਨ ਬਦਲ ਜਾਂਦਾ ਹੈ ਕਿ ਪੜ੍ਹਾਈ ਤਾਂ ਸਾਡੀ ਹੁਣ ਹੋ ਗਈ ਹੈ, ਹੁਣ ਸਾਡਾ ਟਾਈਮ ਆਏ ਵਾਪਸ ਜਾਣ ਦਾ, ਬਟ ਆਪਾਂ ਵਾਪਸ ਨਹੀਂ ਜਾਣਾ। ਤੇ ਮੈਂ ਸਾਰਿਆਂ ਨੂੰ ਪੁੱਛਦੀ ਹਾਂ ਕਿ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਹੈ, ਭਾਵੇਂ ਉਹ ਸਟੂਡੈਂਟਸ ਦੇ ਨਾਲ ਹੋਏ, ਭਾਵੇਂ ਤੁਹਾਡੀ ਆਪਣੀ ਫੈਮਿਲੀ ਹੋਏ ਉਹਨਾਂ ਦੇ ਨਾਲ ਕੋਈ ਐਕਸਪੀਰੀਅੰਸ ਹੋਏ, ਭਾਵੇਂ ਤੁਸੀਂ ਆਪਣੇ ਬਿਜ਼ਨਸ ਵਿੱਚ ਕਿਸੇ ਯੰਗਸਟਰਸ ਨੂੰ ਲਿਆਏ ਇੰਪਲੋਇਮੈਂਟ ਲਈ ਤੇ ਉਹਨਾਂ ਦੀ OPT ਸਟੇਟਸ ਦੇਖ ਕੇ ਤੁਸੀਂ ਉਹਨਾਂ ਨੂੰ ਇੰਪਲੋਇਮੈਂਟ ਦਿੱਤੀ, ਤੁਹਾਡਾ ਵੀ ਐਕਸਪੀਰੀਅੰਸ ਤੁਸੀਂ ਸਾਡੇ ਨਾਲ ਸ਼ੇਅਰ ਕਰੋ ਕਿ ਇਹ ਸਟੂਡੈਂਟਸ ਉਹਨਾਂ ਨੇ ਤੁਹਾਨੂੰ ਕੀ ਦੱਸਿਆ ਆਪਣੀ ਵੀਜ਼ਾ ਤੇ ਆਪਣੀ ਇੱਥੇ ਵਰਕ ਆਥੋਰਾਈਜ਼ੇਸ਼ਨ ਬਾਰੇ। ਬਿਕੋਜ਼ ਇਹ ਇਸ਼ੂ ਸਿਰਫ ਸਾਡਾ USA ਦੀ ਕਮਿਊਨਿਟੀ ਦਾ ਨਹੀਂ ਹੈਗਾ, ਇਹ ਇਸ਼ੂ ਇੰਡੀਆ ਦੇ ਵੀ ਸਟੂਡੈਂਟਸ ਨੂੰ ਅਫੈਕਟ ਕਰ ਰਿਹਾ। ਐਂਡ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗੀ ਕਿ ਐਜ਼ ਆਫ ਲਾਸਟ ਈਅਰ ਜੋ ਟਰੰਪ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਨੇ ਆਪਣੇ ਰੂਲਸ ਐਂਡ ਰੈਗੂਲੇਸ਼ਨਸ ਚੇਂਜ ਕਰ ਲਏ ਹੈ ਫॉर ਸਟੂਡੈਂਟਸ ਹੂ ਓਵਰਸਟੇ देयर ਵੀਜ਼ਾਸ। ਪਹਿਲੇ ਉਨ ਸਟੂਡੈਂਟਸ ਨੂੰ ਅਗਰ ਤੁਸੀਂ ਆਪਣਾ ਵੀਜ਼ਾ ਓਵਰਸਟੇ ਕਰਦੇ ਸੀ ਤੁਹਾਨੂੰ ਵਾਪਸ ਆਪਣੇ ਹੋਮ ਕੰਟਰੀ ਜਾ ਕੇ ਯੂ ਕੁਡ ਰੀਅਪਲਾਈ ਫॉर ਅ ਵੀਜ਼ਾ। ਉਹ ਰੈਗੂਲੇਸ਼ਨਸ ਹੁਣ ਚੇਂਜ ਹੋ ਗਏ। ਟਰੰਪ ਐਡਮਿਨਿਸਟ੍ਰੇਸ਼ਨ ਨੇ H1B ਐਂਡ H1 ਵੀਜ਼ਾਸ ਤੇ ਕ੍ਰੈਕਡਾਊਨ ਦੇ ਨਾਲ ਦੀ ਨਾਲ F1 ਵੀਜ਼ਾਸ ਤੇ ਵੀ ਕ੍ਰੈਕਡਾਊਨ ਦੀ ਐਫਰਟਸ ਵਿੱਚ ਉਹਨਾਂ ਨੇ ਹੁਣ ਇਸ ਵੀਜ਼ਾ ਨੂੰ ਵਾਇਲੇਟ ਕਰਨ ਦੀ ਪੈਨਲਟੀ ਪਾਤੀ ਕਿ ਤੁਸੀਂ ਨਾ ਕਿ ਸਿਰਫ ਡਿਪੋਰਟ ਹੋਗੇ ਬਟ ਡਿਪੋਰਟੇਸ਼ਨ ਤੋਂ ਬਾਅਦ ਤੁਹਾਨੂੰ 3 ਤੋਂ 10 ਸਾਲ ਵੇਟ ਕਰਨੀ ਪਏਗੀ ਬਿਫੋਰ ਯੂ ਕੈਨ ਰੀ ਐਂਟਰ ਦ ਕੰਟਰੀ। ਇੰਨੀ ਵੱਡੀ ਕੌਨਸੀਕੁਐਂਸਿਸ ਟੇਬਲ ਤੇ ਰੱਖ ਕੇ ਫਿਰ ਵੀ ਸਟੂਡੈਂਟਸ ਅੱਜ ਕੱਲ੍ਹ ਇਹ ਚਾਂਸ ਲੈ ਰਹੇ ਆ। ਇਹੀ ਅੱਜ ਦਾ ਮੁੱਦਾ ਹੈ ਤੇ ਤੁਸੀਂ ਵੀ ਕਾਲ ਕਰਕੇ ਸ਼ੇਅਰ ਕਰ ਸਕਦੇ ਹੋ ਤੁਹਾਡਾ ਕੀ ਐਕਸਪੀਰੀਅੰਸ ਹੈ। ਸਾਡੇ ਨਾਲ ਇੱਕ ਗੱਲ ਨੂੰ ਡਿਸਕਸ ਕਰਨ ਲਈ ਸਾਡੇ ਕੋਲ ਇੱਕ ਏਜੰਸੀ ਇੰਡੀਆ ਵਾਲੀ ਸਾਈਡ ਤੋਂ ਵੀ ਗੈਸਟ ਜੁੜਨਗੇ ਤੇ ਇੱਥੇ ਦੇ ਜੋ ਲਾਇਰਸ ਜੋ ਇਨ ਚੀਜ਼ਾਂ ਨੂੰ ਇੱਥੇ ਡੀਲ ਕਰਦੇ ਆ, ਇੱਥੇ ਸਟੂਡੈਂਟਸ ਨੂੰ ਹੈਲਪ ਕਰਦੇ, ਉਹ ਵੀ ਸਾਡੇ ਨਾਲ ਜੁੜਨਗੇ। ਤੇ ਮੈਂ ਤੁਹਾਨੂੰ ਵੀ ਕਹਿੰਦੀ ਤੁਸੀਂ ਵੀ ਲਾਈਵ ਕਾਲ ਕਰਕੇ ਸਾਨੂੰ ਦੱਸੋ ਕਿ ਤੁਹਾਡਾ ਕੀ ਐਕਸਪੀਰੀਅੰਸ ਰਿਹਾ। Now, when it comes to the news stories, ਇਹ ਮੁੱਦਾ ਅੱਜ ਆਪਾਂ ਇਸ ਲਈ ਚੁੱਕਿਆ ਬਿਕੋਜ਼ ਇਸੇ ਪਿਛਲੇ ਹਫਤੇ 2-3 ਦਿਨ ਪਹਿਲੇ ਇੱਕ ਈਰਾਨ ਦਾ ਸਟੂਡੈਂਟ F1 ਵੀਜ਼ਾ ਤੇ ਆਇਆ ਯੂਨਾਈਟਿਡ ਸਟੇਟਸ ਵਿੱਚ, ਉਹਨੂੰ 에ਅਰਪੋਰਟ ਤੋਂ ਹੀ ਵਾਪਸ ਮੋੜਤਾ, ਡਿਪੋਰਟ ਕਰਤਾ। ਇਸ ਬੰਦੇ ਕੋਲ ਵੈਲਿਡ F1 ਵੀਜ਼ਾ ਸੀਗਾ USA ਵਿੱਚ ਐਂਟਰ ਕਰਨ ਲਈ, ਉਹਦੇ ਕੋਲ ਯੂਨੀਵਰਸਿਟੀ ਵਿੱਚ ਐਡਮਿਸ਼ਨ ਕਰਨ ਲਈ ਲੈਟਰ ਸੀਗੀ, ਫਿਰ ਵੀ ਉਹਨੂੰ ਕਸਟਮਸ ਨੇ ਅੱਗੇ ਨਹੀਂ ਜਾਣ ਦਿੱਤਾ। ਕਸਟਮਸ ਨੇ ਉੱਥੇ ਉਹਨੂੰ ਮੋੜ ਕੇ ਡਿਪੋਰਟ ਕਰਤਾ ਅੰਡਰ ਦੀ ਰੀਜ਼ਨਿੰਗ ਕਿ ਇਹ ਬੰਦਾ ਆਪਣਾ ਵੀਜ਼ਾ ਓਵਰਸਟੇ ਕਰ ਸਕਦਾ ਹੈ। ਤੇ ਅੱਜ ਸਿਰਫ ਇੱਕ ਸ਼ੱਕ ਕਸਟਮਸ ਅਫੀਸ਼ੀਅਲ ਦਾ ਕਿ ਇਹ ਸਟੂਡੈਂਟ ਜਿਹਦੇ ਕੋਲ ਸਾਰੇ ਕ੍ਰੈਡੈਂਸ਼ੀਅਲ ਸਹੀ ਸੀਗੇ ਉਹ ਆਪਣਾ ਵੀਜ਼ਾ ਓਵਰਸਟੇ ਕਰ ਸਕਦਾ ਹੈ, ਇਸ ਸ਼ੱਕ ਦੇ ਨਾਲ ਹੀ ਉਹਨਾਂ ਨੇ ਉਹਨੂੰ ਕੰਟਰੀ ਵਿੱਚ ਐਂਟਰ ਨਹੀਂ ਕਰਨ ਦਿੱਤਾ। ਤੇ ਇਹ ਹੁਣ ਅੱਜ ਦੀ ਰਿਐਲਿਟੀ ਹੈਗੀ ਯੂਨਾਈਟਿਡ ਸਟੇਟਸ ਦੀ, ਤੇ ਕੈਨੇਡਾ ਵਿੱਚ ਵੀ ਇਹ ਚੀਜ਼ ਬਹੁਤ ਅਬਿਊਜ਼ ਹੋ ਰਹੀ ਹੈ ਕਿ ਸਟੂਡੈਂਟਸ ਉੱਥੇ ਕਿੰਨੀ ਜ਼ਿਆਦਾ ਹਿਊਜ ਨੰਬਰਸ 'ਚ ਆ ਰਹੇ ਹੈ ਅੰਡਰ ਦੀ ਫਾਲਸ ਪ੍ਰੈਮਿਸ ਆਫ ਸਟੱਡੀਇੰਗ। ਤੇ ਸਾਡਾ ਇਹ ਸਵਾਲ ਬਣਦਾ ਹੈ ਕਿ ਇਹ ਕਿੱਥੋਂ ਸਟਾਰਟ ਹੋ ਰਹੀ ਹੈ ਪ੍ਰੋਬਲਮ। ਇਜ਼ ਇਟ ਦੀ ਏਜੰਸੀਜ਼ ਇਨ ਇੰਡੀਆ, ਇਜ਼ ਇਟ ਦ ਸਟੂਡੈਂਟਸ ਦੈਮਸੈਲਵਸ, ਜਾਂ ਫਿਰ ਜਦੋਂ ਉਹ ਅਬਰੋਡ ਆ ਜਾਂਦੇ ਹੈ, ਅਬਰੋਡ ਆ ਕੇ ਕੋਈ ਉਹਨਾਂ ਨੂੰ ਮਿਸਗਾਈਡ ਕਰਦਾ, ਮਿਸਲੀਡ ਕਰਦਾ ਕਿ ਤੁਸੀਂ ਇਸ ਤਰ੍ਹਾਂ ਕਰ ਲਓ, ਤੁਸੀਂ ਇੱਥੇ ਰਹਿ ਸਕਦੇ ਹੋ, ਭਾਵੇਂ ਉਹ ਲਾਇਰ ਹੋਏ ਜਾਂ ਕੋਈ ਏਜੰਸੀ ਹੋਏ, ਕੋਈ ਉਹਨਾਂ ਨੂੰ ਇੱਥੇ ਆ ਕੇ ਮਿਸਗਾਈਡ ਕਰ ਰਿਹਾ ਹੈ ਕਿ ਤੁਸੀਂ ਸਟੂਡੈਂਟ ਹੋ, ਕੋਈ ਗੱਲ ਨਹੀਂ, ਤੁਹਾਡਾ ਆਪਾਂ ਇੱਥੇ ਕੁਝ ਕਰ ਸਕਦੇ ਹਾਂ। ਸਾਡਾ ਇਹ ਸਵਾਲ ਹੈ ਸਾਰੀ ਆਡੀਅנס ਲਈ ਤੇ ਉਨ ਏਜੰਸੀਜ਼ ਲਈ ਵੀ ਜੋ ਸਿਰਫ ਤਾਂ ਸਿਰਫ ਇਨ ਸਟੂਡੈਂਟਸ ਦੇ ਸਿਰ ਪੈਸਾ ਬਣਾ ਰਹੀਆਂ, ਸ਼ੋਰ, ਲੇਕਿਨ ਅਗਰ ਉਹਨਾਂ ਨੂੰ ਉਹ ਜੈਨੂਇਨਲੀ ਹੈਲਪ ਨਹੀਂ ਕਰ ਰਹੀਆਂ ਦੈਨ ਉਹਨਾਂ ਲਈ ਸਾਡਾ ਇਹ ਸਵਾਲ ਅੱਜ ਆਪਾਂ ਉਠਾ ਰਹੇ ਹਾਂ ਦੈਟ ਵਾਈ ਆਰ ਯੂ ਡੂਇੰਗ ਦਿਸ। ਅਗਰ ਇਹ ਸਟੂਡੈਂਟ ਇੱਥੇ ਆਂਦਾ ਹੈ ਅਬਰੋਡ ਪੜ੍ਹਨ ਲਈ ਐਂਡ ਉਹਨਾਂ ਦੀ ਡਿਗਰੀ ਉਹਨਾਂ ਨੂੰ 2 ਜਾਂ 3 ਸਾਲ ਇੱਕ ਕੰਟਰੀ ਵਿੱਚ ਰਹਿਣ ਲਈ ਪਰਮਿਸ਼ਨ ਦਿੰਦੀ ਹੈ, then ਉਸ ਡਿਗਰੀ ਦੀ ਕੰਪਲੀਸ਼ਨ ਤੋਂ ਬਾਅਦ ਉਹਨਾਂ ਨੂੰ ਪਤਾ ਹੁੰਦਾ ਹੈ that they have to go back to India, ਜਾਂ ਉਹਨਾਂ ਨੂੰ ਇਹ ਦੱਸਿਆ ਹੀ ਨਹੀਂ ਜਾਂਦਾ। ਐਂਡ ਅਗਰ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਹਾਨੂੰ ਡਿਗਰੀ ਖਤਮ ਕਰਨ ਤੋਂ ਬਾਅਦ ਤੁਸੀਂ ਵਾਪਸ ਇੰਡੀਆ ਤੁਹਾਨੂੰ ਜਾਣਾ ਪੈਣਾ ਹੈ, then ਉਹ ਕਿਉਂ ਨਹੀਂ ਜਾਂਦੇ?
ਜੋ ਤਾਂ ਆਪਣੇ ਰੂਲਸ ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰਦੇ ਹੈ ਉਹ ਜ਼ਰੂਰ ਜਾਂਦੇ ਹੈ, ਬਟ ਜੋ ਸਾਡੀ ਰਿਸਰਚ ਸਾਨੂੰ ਦਿਖਾ ਰਹੀ ਹੈ ਮੈਜੋਰਿਟੀ ਆਫ ਦੋਜ਼ ਸਟੂਡੈਂਟਸ ਐਂਡ ਅਪ ਜਾਂ ਤਾਂ purposely overstaying their visas या accidentally overstaying their visas because ਉਹ ਵੀ victim ਬਣ ਚੁੱਕੇ ਹੁੰਦੇ of a scam। ਸੋ ਇਸੇ ਕੁਐਸਚਨ ਨਾਲ ਮੈਂ ਇੱਥੇ ਰੁਕਾਂਗੀ ਇੱਕ ਛੋਟੀ ਜਿਹੀ ਬ੍ਰੇਕ ਲਈ। ਤੁਸੀਂ ਜੁੜੇ ਰਹੋ, ਇਸ ਚੀਜ਼ ਦੇ ਆਪਾਂ ਹੋਰ ਡਿਸਕਸ਼ਨ ਕਰਾਂਗੇ ਇਸ ਬ੍ਰੇਕ ਤੋਂ ਬਾਅਦ।
ਫਿਰ ਸਾਰਿਆਂ ਦਾ ਸਵਾਗਤ ਹੈ ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਸਟੂਡੈਂਟਸ ਵੀਜ਼ਾ F1 ਤੇ ਜੋ ਆਂਦੇ ਹੈ ਐਂਡ ਉਹਨਾਂ ਦੇ ਨਾਲ ਜੋ ਫਰਾਡ ਹੁੰਦਾ ਹੈ ਜਾਂ ਭਾਵੇਂ ਉਹਨਾਂ ਦੇ ਵੀਜ਼ਾਸ ਓਵਰਸਟੇ ਹੁੰਦੇ where is the source of the problem ਮੇਰੇ ਨਾਲ ਹੁਣ ਫੋਨ ਤੇ ਜੁੜੇ ਹੋਏ ਹੈ ਮਿਸ ਸਮ੍ਰਿਤੀ ਸ਼੍ਰੀਵਾਸਤਵਾ from backbenchers ਇਹ ਇੱਕ ਇਸ ਤਰ੍ਹਾਂ ਦੀ ਏਜੰਸੀ ਹੈ ਜੋ ਇੰਡੀਆ ਵਿੱਚ ਦਿੱਲੀ ਤੇ ਦੁਬਈ ਵਿੱਚ ਬੇਸਡ ਹੈਗੇ and they prepare students to apply for their visas for their applications in universities abroad. Samriti ji, welcome to the program. Hi. Hello. Samriti ji, we had spoken earlier. ਜਦੋਂ ਤੁਹਾਡੇ ਕੋਲ students ਆਉਂਦੇ ਹੈ and they say ਕਿ okay, we want to study abroad, right? What is your process? ਇੱਕ ਤਾਂ ਸਾਨੂੰ ਇਹ ਪੁੱਛਣਾ ਹੈ ਤੁਹਾਡੇ ਤੋਂ ਕਿ ਤੁਸੀਂ ਉਹਨਾਂ ਦੀ intentions ਕਿੱਦਾਂ figure out ਕਰਦੇ ਹੋ that ਉਹ abroad ਪੜ੍ਹਾਈ ਕਰਨ ਜਾਣਾ ਚਾਹੁੰਦੇ ਜਾਂ simply abroad ਜਾਣਾ ਚਾਹੁੰਦੇ ਹੈ ਇੱਕ ਤਾਂ ਸਾਨੂੰ ਇਹ ਦੱਸੋ ਤੇ ਸਾਨੂੰ ਇਹ ਦੱਸੋ ਕਿ ਤੁਹਾਡਾ ਕੀ process ਹੈ students ਨੂੰ prepare ਕਰਨ ਲਈ ਤਾਂ ਕਿ ਉਹਨਾਂ ਦੀ application in schools which successful hoye? Okay, I'll begin with the first question. Whenever somebody approaches us that we want to study abroad, our first question always is, why do you want to study abroad? What is the motivation behind, you shelling out this amount of money? And we make sure that the intentions are genuinely to get quality education. As I discussed earlier, we deal only with a certain, category of colleges, not C, D, E level, A and B level colleges across the globe. Now, to study in those colleges, you have to invest a very, very good amount of money per year if it's undergrad, let's say for a duration of 4 years, and if it's postgrad for at least a year or 2 years. So we have three things in mind. First, the candidate or their parents, we make them we make them understand that study route should be the last route if you are looking for settling abroad opportunities. This is not the route you should be following. B, it is important for us to assess, do they have the paying capacity? So let's say if they have aspirations of picking up a college in New York or California, and we know these are the most expensive states, and if they say we'll be taking a student loan, we discourage this kind of combination, because going forward immigration authorities are also going to raise questions on these points, that keeping your financial background, keeping the paperwork in mind, keeping the child's credentials and the parents' paying capacity in mind, then we suggest that these should be the options you should be looking at. Now, third, if they clearly tell us that no, the idea to go abroad is to settle, then we inform that as of now, Canada and Australia are the only two countries which are open for international students to settle. They legally allow you, give you options to walk the PR route. But as far as US is concerned, UK is concerned, Europe is concerned, no such option is available to any international student. As a matter of fact, we make sure that we tell them that beyond the internship provisions of your course, you are not allowed to stay. You will not be allowed to work. So then based on that, the next step that, based on the profile and the credentials, whatever the student comes to us with, we then prepare a detailed, map as to what are the possible college options we can look at, what are within means, what are, absolutely dream colleges, and what will be the safety net Samriti ji, for us. So ਇਹ ਤਾਂ ਤੁਹਾਡਾ process ਹੋਇਆ as a very legitimate and top tier counseling agency in India, right? Backbenchers is an agency that Yes. works ਜਿੱਦਾਂ ਤੁਸੀਂ ਮੈਨੂੰ ਪਹਿਲੇ ਦੱਸਿਆ with only top tier schools, universities in all of these Western countries where students apply. Now, tell our viewers. I would also like to state here that we have no connections with any university. We work with the student with refining and building the student's application.
We are not agents. We जी. don't take commissions from जी, the जी, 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 universities. जी. But Samriti ji, sanu eh dasso hun, in your line of work, what जी. about the agencies that are maybe not so legitimate, right? That what kind of information do other agencies that may be working as, less reputable, that have an element of fraud to them, and they're misinforming students, जो ਉੱਥੇ ਦੇ students ਨੂੰ misguide ਕਰ ਰਿਹਾ ਹੈ ਕਿ ਤੁਸੀਂ education ਦੇ ਰਾਹੀਂ easily abroad ਜਾ ਸਕਦੇ ਹੋ, ਉਹ agencies ਕਿੱਦਾਂ operate ਕਰਦੀਆਂ? Okay, I'll say the very first, pointer is, if whosoever you are meeting is not interested in understanding your career aspirations, is not understanding why you want to pursue this particular course, and is always, yes, you can do this, you can do that, this is feasible. Secondly, the kind of colleges they are suggesting. So if you haven't heard about those colleges ever before, plus they're promising you very fancy courses and programs within these colleges, something is too good to be true, then definitely it's fishy. We need to get our research work, sorted, that not just blindly follow. I'm very recently, one of my enrolled student, he has aspirations of relocating to Canada, and he cannot, because the course that he is looking for, Canada has no options, no postgrad options there. But he met somebody in Punjabi Park who said, yes, you can do this, you can do that, this is very much possible. And because you are so deeply connected with that PR dream, with settling abroad dream, you just don't, emotionally dissociate yourself to understand the practicality and reality of whatever ABC is suggesting. So it's very important for you to understand, take the options, go back home, research yourself that what is the level of the university, what are the kind of courses they are suggesting, and who are the people who have passed out from these courses, where are they, what is the college's alumni network. These are very important parameters which will tell you is it actually worth going for this kind of credentials. Samriti ji, thank you so much for your time. We really appreciate your feedback. ਸਭ ਤੋਂ important ਚੀਜ਼ ਜੋ ਸਮ੍ਰਿਤੀ ਜੀ ਨੇ ਸਾਨੂੰ ਦੱਸੀ, ਅਗਰ ਤੁਹਾਨੂੰ ਕੋਈ ਏਜੰਸੀ ਇੰਡੀਆ ਵਿੱਚ ਇਹ ਪ੍ਰੋਮਿਸ ਕਰਦੀ ਹੈ ਬਿਨਾਂ ਤੁਹਾਨੂੰ ਪੁੱਛੇ ਕਿ ਤੁਹਾਡਾ ਕੀ ਕੈਰੀਅਰ ਦਾ ਗੋਲ ਹੈ, ਕੀ ਤੁਹਾਡੀ ਇੰਟੈਂਸ਼ਨ ਹੈ, ਤੁਹਾਨੂੰ ਸਿਰਫ ਸਿੱਧਾ ਪ੍ਰੋਮਿਸ ਕਰ ਦਿੰਦੀ ਕਿ ਗੈਰੰਟੀਡ ਹਾਂਜੀ ਤੁਹਾਨੂੰ ਮਿਲ ਜਾਊਗੀ ਐਡਮਿਸ਼ਨ, ਤੁਹਾਨੂੰ ਐਂਟਰੀ ਮਿਲ ਜਾਊਗੀ, ਉੱਥੇ ਹੀ ਰੈੱਡ ਫਲੈਗ ਤੁਹਾਨੂੰ ਦਿਸਣਾ ਚਾਹੀਦਾ that okay, something is fishy here. ਇਸ ਪੁਆਇੰਟ ਦੇ ਨਾਲ ਆਪਾਂ ਲੈਂਦੇ ਇੱਕ ਛੋਟੀ ਜਿਹੀ ਬ੍ਰੇਕ। ਤੁਸੀਂ ਵੀ ਜੁੜੇ ਰਹੋ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਫਿਰ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ F1 ਵੀਜ਼ਾਸ ਤੇ ਆਏ ਹੋਏ ਸਟੂਡੈਂਟਸ ਜੋ ਅਬਰੋਡ ਸਟੱਡੀ ਕਰਨ ਆਉਂਦੇ ਪਾਰਟਿਕੂਲਰਲੀ ਯੂਨਾਈਟਿਡ ਸਟੇਟਸ ਵਿਦ F1 ਵੀਜ਼ਾ ਦੇ ਅੰਡਰ ਤੇ ਜਦੋਂ ਉਹ ਆਪਣਾ ਵੀਜ਼ਾ ਓਵਰਸਟੇ ਕਰਦੇ ਹੈ ਜਾਂ ਉਹ ਆਪਣੇ ਵੀਜ਼ੇ ਨੂੰ ਵਾਇਲੇਟ ਕਰਦੇ ਹੈ ਬਾय ਕਮਿਟਿੰਗ ਫਰਾਡ ਬਾय ਵਰਕਿੰਗ ਵੈਨ ਦੇ ਆਰ ਨਾਟ ਆਥੋਰਾਈਜ਼ਡ ਉਹ ਕੀ ਉਹਨਾਂ ਦੀ ਮੋਟੀਵੇਸ਼ਨ ਹੁੰਦੀ ਹੈ ਜਾਂ ਉਹ ਇੰਡੀਆ ਤੋਂ ਮਿਸਗਾਈਡ ਹੋ ਕੇ ਆਉਂਦੇ ਹੈ ਜਾਂ ਉਹ ਇੱਥੇ ਸਕੈਮ ਦਾ ਸ਼ਿਕਾਰ ਬਣਦੇ ਜਾਂ ਉਹਨਾਂ ਦੀ ਆਪਣੀ ਹੀ ਭਾਵਨਾ ਹੁੰਦੀ ਹੈ ਕਿ ਆਪਾਂ ਇਸ ਵੀਜ਼ਾ ਦੇ ਰਾਹੀਂ ਅਬਰੋਡ ਜਾ ਕੇ ਰਹਿਣਾ ਹੈ ਸੈਟਲ ਹੋਣਾ ਹੈ ਵੀ ਡੋਂਟ ਕੇਅਰ ਦੈਟ ਇਟਸ ਇਲੀਗਲ। ਹੁਣ ਮੇਰੇ ਨਾਲ ਜੁੜੇ ਹੈ ਫੋਨ ਤੇ ਮਿਸ ਪਰਟ ਹੋਰਾ ਜੋ ਜਸ ਪੰਜਾਬੀ ਦੇ ਕਾਫੀ ਆਂਦੇ ਵੀ ਰਹਿੰਦੇ ਹੈ। ਪਰਟ ਜੀ ਥੈਂਕ ਯੂ ਸੋ ਮਚ। Pert Hora is a lawyer, very experienced in these matters. Miss Hora, ਤੁਸੀਂ ਸਾਨੂੰ ਥੋੜਾ ਜਿਹਾ ਦੱਸੋ ਕਿ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਹੈ ਜਦੋਂ ਇਹ ਸਟੂਡੈਂਟਸ ਇੱਥੇ ਆ ਕੇ ਭਾਵੇਂ ਉਹ ਇੰਡੀਆ ਤੋਂ ਮਿਸਗਾਈਡ ਹੋ ਕੇ ਆਉਂਦੇ ਕਿ ਤੁਸੀਂ ਯੂਨਾਈਟਿਡ ਸਟੇਟਸ ਵਿੱਚ ਜਾ ਕੇ ਜਾਂ ਕੈਨੇਡਾ UK ਜਾ ਕੇ ਪੜ੍ਹਾਈ ਦੇ ਰਾਹੀਂ ਤੁਸੀਂ ਉੱਥੇ ਸੈਟਲ ਹੋ ਸਕਦੇ ਹੋ ਜੋ ਸਾਨੂੰ ਇੱਥੇ ਯੂਨਾਈਟਿਡ ਸਟੇਟਸ ਵਿੱਚ ਪਤਾ ਇਜ਼ ਕੰਪਲੀਟਲੀ ਇਨਐਕੂਰੇਟ ਜਾਂ ਉਹ ਇੱਥੇ ਆ ਕੇ ਸ਼ਿਕਾਰ ਬਣਦੇ ਆ ਕਿਸੇ ਸਕੈਮ ਦਾ ਜਾਂ ਉਹਨਾਂ ਦੇ ਵਿੱਚ ਹੀ ਭਾਵਨਾ ਹੁੰਦੀ ਹੈ ਕਿ ਓਕੇ we're just going to use this as a vehicle for easy entry into a country? As an answer, and then first thank you for calling and having me on your show. But I think it's the answer बड़ा complex है. जेडे बंदे इंडिया तो आना चाहते ने उत्थे अपना I was just in Punjab actually a few weeks back. हर जगह signs लगिया हुई ने तुसी अमेरिका जाओ कैनेडा जाओ and stuff like that. And so इना दे papers दिते जांदे ने money दिता जांदा है. People apply. Some people legitimately are applying for student visa क्योंकि उन्होंने maybe political problems मिल रही हैं ते बाहर निकलने का यही तरीका है. So when they come here they आंदे ने फिर political asylum लगा लेंदे ने. Some people also इतने desperate ने कि इत्थे आना चाहते ने ते agents कहंदे ने असीं तुहानूं उत्थे कढ देंगे यूनिवर्सिटी दे कोल and यूनिवर्सिटी दा पहले semester ਦੀ ਫੀਸ ਲੈ ਲੈਂਦੇ ਨੇ ਫਿਰ ਇਨ ਬੱਚਿਆਂ ਦੇ ਕੋਲ ਪੈਸੇ ਨਹੀਂ ਹੁੰਦੇ ਨੇ they don't have the money for the housing ਇਹਨਾਂ ਦੇ ਕੋਲ ਔਰ ਕੋਈ ਚਾਰਾ ਨਹੀਂ ਹੁੰਦਾ ਸੋ ਇਹ ਸਿਸਟਮ ਵਿੱਚ ਡਿਸਅਪੀਅਰ ਹੋ ਜਾਂਦੇ ਨੇ। ਤੇ ਜਿਹੜਾ ਆਪਣਾ ਸਟਿੰਗ ਆਪਰੇਸ਼ਨ ਹੋਇਆ ਸੀ ਲਾਸਟ ਈਅਰ ਜਿੱਥੇ ਆਈ ਥਿੰਕ ਸਾਊਥ ਇੰਡੀਆ ਦੇ ਕਾਫੀ ਬੱਚੇ ਫੜੇ ਗਏ ਸੀ ਆਈਸ ਜਿਹੜੀ ਸੀ ਜਿਨ੍ਹਾਂ ਨੇ ਇਨ ਬੱਚਿਆਂ ਨੂੰ ਫੜਿਆ ਸੀ ਉਹਨਾਂ ਦਾ ਕਹਿਣਾ ਸੀ ਕਿ ਇਹ ਬੱਚੇ ਜਾਣਬੁੱਝ ਕੇ ਯੂਨੀਵਰਸਿਟੀ ਦੇ ਵਿੱਚ ਐਨਰੋਲ ਹੋਏ ਨੇ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਸਿਰਫ ਐਨਰੋਲ ਕਰਕੇ ਆਪਣਾ ਇੱਕ स्टेटस लेना है पर इन्हों का कोई नियत नहीं सी अपना यूनिवर्सिटी जाने दी सो उस नियत ते बेस से उन्होंने फ्रॉड का केस लगाया है स्टूडेंट्स से कहते हैं कि स्टूडेंट्स को पता है जी बट जी उसे स्टोरी विच जो उन स्टूडेंट्स दे डिफेंस लॉयर्स सीगे उन्होंने कहा सी कि इन स्टूडेंट्स ਨੂੰ नहीं पता सीगा कि इस तरह ਦੇ ਕਾਫੀ ਪ੍ਰੋਗਰਾਮ ਹੁੰਦੇ ਆ ਜਿੱਥੇ ਤੁਸੀਂ ਰਿਮੋਟਲੀ ਪੜ੍ਹ ਸਕਦੇ ਹੋ ਜਿੱਥੇ ਤੁਸੀਂ ਯੂਨੀਵਰਸਿਟੀ ਵਿੱਚ ਤੁਹਾਨੂੰ ਜਾਣ ਦੀ ਵੀ ਲੋੜ ਨਹੀਂ ਹੈ ਐਂਡ ਇਸ ਤਰ੍ਹਾਂ ਦੇ ਪ੍ਰੋਗਰਾਮਸ ਐਗਜ਼ਿਸਟ ਕਰਦੇ ਆ ਜੋ ਲੀਗਲ ਹੁੰਦੇ ਆ ਬਟ ਇਹ ਪ੍ਰੋਗਰਾਮ ਸਟਿੰਗ ਆਪਰੇਸ਼ਨ ਸੀਗਾ ਇਹ ਡਿਫੈਂਸ ਤੁਹਾਡੇ ਵੱਲੋਂ ਇਜ਼ ਦੈਟ ਅ ਲੈਜਿਟਿਮੇਟ ਡਿਫੈਂਸ ਕਿ ਸਟੂਡੈਂਟ ਨੂੰ ਪਤਾ ਹੀ ਨਾ ਹੋਏ ਕਿ ਉਹ ਗਲਤ ਦੇ ਯੂਨੀਵਰਸਿਟੀ ਦੇ ਪ੍ਰੋਗਰਾਮ ਵਿੱਚ ਐਨਰੋਲ ਹੋਏ ਹੋਏ ਹੈ देखो like for example not one bill does not fit every single person so and students ਜਿਹੜੇ ਸੇ ਪੜ੍ਹਨ ਆਉਂਦੇ ਨੇ genuinely ਉਹਨਾਂ ਨੂੰ ਫੀਸ ਦੇ ਨਾਲ ਮਿਸਗਾਈਡਡ ਕੀਤਾ ਜਾਂਦਾ ਹੈ ਕਿ ਤੁਹਾਡੀ ਫੀਸ ਵਿੱਚ ਇਹ ਇਨਕਲੂਡ ਹੋਏਗਾ ਜਾਂ ਇਹ so they come ਉਹਨਾਂ ਦੀ ਫੀਸ ਉਹਨਾਂ ਦੇ ਸਿਰ ਤੋਂ ਉੱਤੇ ਹੁੰਦੀ ਹੈ or they don't get housing ਜਾਂ ਉਹਨਾਂ ਨੂੰ ਇੱਥੇ ਲੈਂਡ ਕਰ ਦਿੱਤਾ ਜਾਂਦਾ ਪਰ ਇੱਥੇ ਕੀ ਆ ਕੇ ਹੋਏਗਾ they don't know so I've heard stories about Canada which I think is a very big very sad situation ਬੱਚੇ ਉੱਥੇ ਵੀ ਜਾ ਰਹੇ ਨੇ education ਵਾਸਤੇ and a lot of our kids are ending up in prostitution just to be able to pay the bills so ਇਹ ਬੱਚੇ ਪੜ੍ਹਨਾ ਚਾਹੁੰਦੇ ਨੇ I believe that every human being has a right to find a better future ਮੈਂ ਕੌਣ ਹੁੰਦੀ ਇਹਨਾਂ ਨੂੰ ਜੱਜ ਕਰਨ ਵਾਲੀ ਪਰ ਲੇਕਿਨ ਉਹ ਜਦ ਉੱਥੇ ਆਉਂਦੇ ਨੇ yes there are people from consultants to ਜਿਹੜੇ ਬੰਦੇ ਇਹਨਾਂ ਦੀ labor ਦਾ use ਕਰਨਾ ਚਾਹੁੰਦੇ ਨੇ the wrong kind of people and then obviously immigration ਨੂੰ ਮੈਂ blame ਨਹੀਂ ਕਰ ਸਕਦੀ because there's so much fraud going on in the industry that immigration is responding to the fraud so it's a combination there are many variables har banda is ਦੇ ਵਿੱਚ guilty ਨਹੀਂ ਹੈ or har banda innocent ਨਹੀਂ ਹੈ so it's a very complex problem but in that particular case you're mentioning
ICE ਦਾ ਕਹਿਣਾ ਹੈ ਕਿ it was the intent of the students they know. And I guess if the other side can prove that it was online courses and it wasn't, then they have some kind of a case they can make. I think one of the other points ਜੋ ਇਸੇ ਕੇਸ ਵਿੱਚ ਨਿਕਲਿਆ ਸੀ that ਉਹਨਾਂ ਨੇ ਕੁਝ ਸਟੂਡੈਂਟਸ ਨੂੰ ਪੁੱਛਿਆ ਕਿ ਤੁਸੀਂ ਇੱਕ ਵੀ ਪ੍ਰੋਫੈਸਰ ਦਾ ਨਾਮ ਲੈ ਲਓ ਐਂਡ ਉਹ ਇੱਕ ਵੀ ਪ੍ਰੋਫੈਸਰ ਦਾ ਨਾਮ ਨਹੀਂ ਲੈ ਸਕੇ ਟੂ ਪ੍ਰੂਵ that ਉਹ legitimately enrolled ਸੀਗੇ ਕਿਸੇ ਯੂਨੀਵਰਸਿਟੀ ਦੇ ਪ੍ਰੋਗਰਾਮ ਵਿੱਚ ਤੇ ਉਹ ਵੀ ਆਈਸ ਦੇ ਕੋਲ ਇੱਕ ਹਥਿਆਰ ਸੀਗਾ to prosecute these students. I mean, ਮੇਰੇ personal experience ਦੇ ਵਿੱਚ I've seen people ਜਿਹੜੀ plane ਤੋਂ ਆ ਕੇ they don't even go to their destination city ਜਿੱਥੇ ਯੂਨੀਵਰਸਿਟੀ ਹੁੰਦੀ ਹੈ ਉਹ already ਮਨ ਬਣਾ ਕੇ ਆਏ ਹੁੰਦੇ ਨੇ. I've also seen situations ਜਿਹੜੇ ਬੱਚੇ ਇੱਕ semester ਖਤਮ ਕਰ ਲੈਂਦੇ ਨੇ then they've run out of money and they truly don't know ਕਿ ਉਹ ਖਰਚੇ ਕਿਸ ਤਰ੍ਹਾਂ ਕੱਢਣਗੇ and because ਇਹ ਜਿਹੜੀ ਯੂਨੀਵਰਸਿਟੀ ਚ ਲੋਕ enroll ਹੁੰਦੇ ਨੇ they are not allowed to work even for a few hours. So and I think ਉਹਨਾਂ ਨੂੰ reality ਕੋਈ ਬੱਚਿਆਂ ਨੂੰ ਇੱਥੇ ਆ ਕੇ ਪਤਾ ਚੱਲਦੀ ਹੈ ਕਿ puri reality ki hai, and some of them literally, and it's so disturbing to see hungry for food. They really don't even have the basic elements, and if they are fortunately near some gurdwara or something, they are feeding themselves. But so like I said, hard to judge them because I'm not in their schools. Of course. But at the same time, I think it's a combination of human survival instinct, human desire to excel, and I think there are loopholes hai. The loopholes exist. So I think the legislators, the lawmakers, inanu pehle loopholes fix karne payenge because people fall into these loopholes because they actually exist. Na fraud te taiyo honda hai ke jab laws itne vague ne or there are so many people benefiting from the wrong laws. Yeah, I think jo tusi ek main point bada important point chukya hai ਇਹ ਸਟੂਡੈਂਟਸ ਭਾਵੇਂ ਉਹ ਗਲਤੀ ਨਾਲ ਓਵਰਸਟੇ ਕਰ ਰਹੇ ਜਾਂ ਉਹਨਾਂ ਦੀ ਕੋਈ ਇੰਟੈਂਸ਼ਨ ਕਰਕੇ ਉਹ ਵੀ ਵਿਕਟਮ ਬਣ ਜਾਂਦੇ ਹੈ ਆਫ ਪੀਪਲ ਅਬਿਊਜ਼ਿੰਗ ਦ ਫੈਕਟ ਕਿ ਸਸਤੀ ਲੇਬਰ ਹੈਗੀ ਕਿ ਇਹਨਾਂ ਨੂੰ ਕਿਉਂਕਿ ਇਹ ਅਨਆਥੋਰਾਈਜ਼ਡ ਅਨਡਾਕੂਮੈਂਟਡ ਵਰਕ ਕਰ ਰਹੇ ਤੇ ਆਪਾਂ ਇਹਨਾਂ ਨੂੰ ਕੁਝ ਵੀ ਪੈਸੇ ਦੇ ਸਕਦੇ ਹਾਂ ਮਿਨੀਮਮ ਵੇਜ ਨਹੀਂ ਦੇਣੀ ਪੈਂਦੀ ਲੇਬਰ ਲਾਜ਼ ਨਹੀਂ ਇਨਫੋਰਸ ਕਰਨੇ ਪੈਂਦੇ ਸੋ ਉਹਨਾਂ ਦੀ ਐਜ਼ ਅ ਵਰਕਰ ਵੀ ਅਬਿਊਜ਼ ਕਾਫੀ ਹੁੰਦਾ ਹੈ. Yeah, and like I said, this problem of student worker and student visa abuse is far more severe in Canada from what we hear. Jithe inna nu kam karna allowed nahi milta, and recently there was a case ke jithe unna ne local franchises like Subway wagera which somebody struck a side deal ke tonu asi Subway which kam karan deange tonu inne ਘੰਟੇ ਮਿਲਣਗੇ ਤੇ ਜਿਹੜਾ Subway contractor ਸੀ he was paid extra money ਬੱਚਿਆਂ ਦੀ labor ਦਾ use ਹੋਇਆ ਗਿਆ ਸੀ so like I said industries are benefiting, lawmakers are benefiting. So पहले कैसी इन बच्चों ਨੂੰ blame करिए जिन्हां दी desperate families तो आ रहे ने. We might need to address what is the environment that is attracting it because people benefit from illegal immigration. ਇਹ ਲੋਕਾਂ ਨੂੰ ਸਮਝ ਆ ਜਾਏ illegal immigration is a business ਜਿਸ ਦੇ ਵਿੱਚ ਬਹੁਤ ਬੰਦੇ benefit ਕਰਦੇ ਨੇ. ਤੇ ਅਸੀਂ before we start blaming the child, we need to understand ਕੌਣ ਨੇ ਜਿਹੜੇ ਇਹਨਾਂ ਦੀ ਨੂੰ employment ਦੇ ਰਹੇ ਨੇ ਪੈਸੇ ਖੁਦ ਦੇ ਬਚਾ ਰਹੇ ਨੇ taxes ਨਹੀਂ ਭਰ ਰਹੇ ਨੇ. So ਸਭ ਲੋਕ in my opinion English ਵਿੱਚ ਕਹਾਵਤ ਹੈ they are the lowest hanging fruit. So we are going after this like drug deals which koi paise koi bana raha hai. We are catching the people on the street because they are the easiest people to catch. But who's behind all of this? Kaun benefit kar raha hai sab to zyada. Parji, thank you so much for your time and your opinions. We really appreciate you giving us a little bit of the legal perspective is situation which conversation is tarah hi jari rahegi. Gal ho rahi hai F1 students jo fraud commit karde hai ਭਾਵੇਂ ਉਹ accidentally ਹੋਏ ਜਾਂ intentionally ਹੋਏ ਤੇ ਕਿਉਂ ਉਹ ਫਰਾਡ ਹੁੰਦਾ ਹੈ ਕਿਸ ਤਰਫ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਹੈ ਕਿ ਉਹ ਉਸ ਸਿਚੁਏਸ਼ਨ ਵਿੱਚ ਆ ਜਾਂਦੇ ਬਟ ਇੱਥੇ ਆ ਗਿਆ ਟਾਈਮ ਇੱਕ ਬ੍ਰੇਕ ਦਾ ਜੁੜੇ ਰਹੋ.
ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ। ਮੈਂ ਹਾਂ ਆਸ਼ਮਿਤਾ ਤੇ ਗੱਲ ਹੋ ਰਹੀ ਹੈ ਜੋ ਸਟੂਡੈਂਟਸ ਆਉਂਦੇ F1 ਵੀਜ਼ਾ ਤੇ ਜਾਂ ਉੱਦਾਂ ਵੀ ਅਬਰੋਡ ਜਾਂਦੇ ਸਟੱਡੀ ਕਰਨ ਲਈ ਤੇ ਜਦੋਂ ਉਹਨਾਂ ਦਾ ਵੀਜ਼ਾ ਓਵਰਸਟੇ ਹੋ ਜਾਂਦਾ ਹੈ ਜਾਂ ਉਹਨਾਂ ਨੂੰ ਮਿਸਗਾਈਡ ਕੀਤਾ ਜਾਂਦਾ ਹੈ, ਭਾਵੇਂ ਉਹ ਇੰਡੀਆ ਤੋਂ ਹੋਏ ਜਾਂ ਇੱਥੇ ਆ ਕੇ ਉਹਨਾਂ ਨੂੰ ਮਿਸਗਾਈਡ ਕੀਤਾ ਜਾਂਦਾ ਹੈ ਕਿ ਤੁਸੀਂ ਇਸ ਵੀਜ਼ੇ ਦੇ ਰਾਹੀਂ ਸੈਟਲ ਹੋ ਸਕਦੇ ਹੋ ਅਬਰੋਡ। ਤੇ ਹੁਣ ਮੇਰੇ ਨਾਲ ਲਾਈਨ ਤੇ ਇੱਕ ਸਟੂਡੈਂਟ ਅਨੋਨਿਮਸਲੀ ਜੁੜਿਆ ਹੈ ਜੋ ਆਪਣਾ ਨਾਂ ਨਹੀਂ ਸ਼ੇਅਰ ਕਰਨਾ ਚਾਹੁੰਦੇ ਬਟ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦੇ ਹੈ। ਫਰਸਟ ਆਫ ਆਲ ਥੈਂਕ ਯੂ ਸੋ ਮਚ ਫॉर ਜੁਆਇਨਿੰਗ ਅਸ ਔਨ ਦ ਲਾਈਨ। ਮੈਂ ਤੁਹਾਡਾ ਨਾਂ ਨਹੀਂ ਲਾਂਗੀ ਬਟ ਤੁਸੀਂ ਯੂਨਾਈਟਿਡ ਸਟੇਟਸ ਆਏ ਪੜ੍ਹਾਈ ਕਰਨ ਲਈ, ਟੈਕਨੀਕਲ ਫੀਲਡ ਵਿੱਚ ਤੁਸੀਂ ਕੰਮ ਕੀਤਾ। ਥੋੜਾ ਜਿਹਾ ਸਾਨੂੰ ਐਕਸਪੀਰੀਅੰਸ ਦੱਸੋ ਆਪਣਾ ਇੰਡੀਆ ਵਾਲੀ ਸਾਈਡ ਤੋਂ ਇੱਥੇ ਆਉਣ ਤੋਂ ਪਹਿਲੇ ਤੁਹਾਨੂੰ ਕਿਸ ਤਰ੍ਹਾਂ ਗਾਈਡ ਕੀਤਾ ਸੀ ਕਿ ਜਦੋਂ ਤੁਸੀਂ ਇੱਥੇ ਆਓਗੇ ਪੜ੍ਹਾਈ ਕਰਨ ਲਈ ਉਸ ਤੋਂ ਬਾਅਦ ਤੁਹਾਡੀ ਕੀ employment prospects ਹੋਣਗੇ? ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਅਸ਼ਮਿਤਾ ਜੀ ਤੇ ਸਾਰੇ ਪੰਜਾਬੀ ਦੇ ਦਰਸ਼ਕਾਂ ਦਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਆ। ਤੇ ਮੈਂ ਇਹ ਦੱਸਣਾ ਚਾਹਾਂ ਕਿ ਆਪਣਾ ਵੀਜ਼ਾ ਪ੍ਰੋਸੈਸ ਹੁੰਦਾ ਇੰਡੀਆ ਤੋਂ। ਸਭ ਤੋਂ ਪਹਿਲੀ ਚੀਜ਼ ਜੋ ਏਜੰਟ ਤੁਹਾਨੂੰ ਦੱਸਦੇ ਆ ਕਿ ਇਹ ਕਰ ਲਓ ਉਹ ਕਰ ਲਓ, US ਹੋ ਗਿਆ, ਕੈਨੇਡਾ ਹੋ ਗਿਆ, ਏਜੰਟਾਂ ਤੋਂ ਸਿੰਪਲ ਤੁਸੀਂ ਆਪ ਆਪਣੀ ਐਪਲੀਕੇਸ਼ਨ ਜਦੋਂ ਭਰਦੇ ਆ ਉਦੋਂ ਤੁਹਾਨੂੰ ਅੰਡਰਸਟੈਂਡਿੰਗ ਜ਼ਿਆਦਾ ਕਲੀਅਰ ਹੁੰਦੀ ਆ। So, is this the same path you chose? ਤੁਸੀਂ ਕਿਸੇ ਏਜੰਟ ਨੇ ਯੂਜ਼ ਕੀਤਾ or did you do it yourself? ਨਹੀਂ, ਏਜੰਟ ਨਾਲ ਮੈਂ ਕੰਸਲਟ ਕੀਤਾ ਸੀ ਪਰ ਏਜੰਟ ਨੂੰ ਅੱਗੇ ਪੈਸਾ ਦੇਣ ਤੋਂ ਪਹਿਲਾਂ ਜਦੋਂ ਮੈਨੂੰ ਇਹ ਸਮਝ ਆਇਆ ਕਿ it is the simplest process in this world, ਤਾਂ ਮੈਂ ਆਪ ਕਿਉਂ ਨਾ ਕਰ ਲਾਂ ਉਸ ਚੀਜ਼ ਨੂੰ। ਤੇ ਆਪ ਕਰਨ ਨਾਲ ਮੈਨੂੰ ਆ ਹੋਇਆ ਕਿ ਮੈਨੂੰ ਪਤਾ ਸੀਗਾ ਕਿ ਮੈਂ ਕਿੱਥੇ ਜਾ ਰਿਹਾ, ਕੀ ਕਰਨ ਵਾਲਾ ਹੈ, ਕਿਹੜੀ ਸਿਟੀ ਦੇ ਜਾ ਰਿਹਾ, ਕਿਹੜਾ ਕੋਰਸ ਹੈ ਮੇਰਾ, ਉਹ ਸਭ ਤੁਹਾਨੂੰ ਆਪ ਪਤਾ ਹੁੰਦਾ। ਮਤਲਬ ਯੂ ਬਿਕਮ ਕੇਪੇਬਲ ਬਾਈ ਯੋਰਸੈਲਫ। ਤੇ ਪ੍ਰੋਸੈਸ ਤਾਂ ਇਦਾਂ ਦਾ ਸੀ ਵੀ ਥੋੜਾ US ਤੇ ਕੈਨੇਡਾ 'ਚ ਥੋੜਾ ਫਰਕ ਹੈਗਾ ਆ। ਪਰ US ਦਾ ਜੋ ਹੈਗਾ ਕਿ ਤੁਹਾਨੂੰ ਆਪਣੀ ਪੂਰਾ ਟਰਮ ਦੀ ਫੀਸ, ਮਤਲਬ ਅਗਰ ਤੁਸੀਂ 1 ਸਾਲ ਦਾ ਕੋਰਸ ਕਰਾਉਣਾ ਹੋਵੇ ਤਾਂ 1 ਸਾਲ ਦੀ, 4 ਸਾਲ ਦਾ ਕੋਰਸ ਕਰਾਉਣਾ ਹੋਵੇ ਤਾਂ 4 ਸਾਲ ਦੀ ਫੀਸ ਦਾ ਤੁਹਾਡੇ ਕੋਲ ਲਿਕੁਇਡ ਮਨੀ ਹੋਣਾ ਚਾਹੀਦਾ ਆਪਣੇ ਬੈਂਕ ਅਕਾਊਂਟ 'ਚ, ਆਪਣੇ ਪੇਰੈਂਟਸ ਦੇ ਬੈਂਕ ਅਕਾਊਂਟ 'ਚ, ਜੋ ਵੀ ਤੁਹਾਨੂੰ ਸਪੋਰਟ ਕਰਨਾ ਚਾਹ ਰਿਹਾ। ਕੋਈ ਰਿਲੇਟਿਵ ਹੋ ਸਕਦਾ, ਫਰੈਂਡ ਹੋ ਸਕਦਾ, ਉਹਦੇ ਸਾਰੇ ਡਾਕੂਮੈਂਟਸ ਅਟੈਚ ਹੁੰਦੇ ਆ। ਤੇ ਉਸ ਤੋਂ ਬਾਅਦ ਤੁਸੀਂ ਸਕੂਲ ਦਾ ਜੋ ਵੀ ਸਕੂਲ ਜਾਂ ਕਾਲਜ, ਯੂਨੀਵਰਸਿਟੀ ਜਿੱਥੇ ਵੀ ਤੁਸੀਂ ਫਾਰਮ ਭਰਨਾ ਚਾਹ ਰਹੇ ਆ, ਅਪਲਾਈ ਕਰਨਾ ਚਾਹ ਰਹੇ ਆ, ਉਹ ਕਰਦੇ ਆ। ਸਕੂਲ ਤੁਹਾਨੂੰ ਇੱਕ ਲੈਟਰ ਭੇਜਦਾ ਤੁਹਾਡੇ ਘਰੇ ਇੰਡੀਆ 'ਚ, ਤੇ ਉਹ ਲੈਟਰ ਲੈ ਕੇ ਤੁਸੀਂ ਫਿਰ US ਦੀ ਵੈਬਸਾਈਟ ਤੇ ਅਪਲਾਈ ਕਰਦੇ ਆ ਔਰ ਆਪਣੇ ਸਾਰੇ ਬੈਂਕ ਡਾਕੂਮੈਂਟ ਪ੍ਰੂਫ ਅਟੈਚ ਕਰਦੇ ਆ, ਉਹਦੀ PDF ਅਪਲੋਡ ਕਰਦੇ। ਤੇ ਉਸ ਤੋਂ ਬਾਅਦ ਤੁਹਾਡਾ ਇੱਕ 1-to-1 ਇੰਟਰਵਿਊ ਹੁੰਦਾ ਹੈ US ਐਮਬੈਸਡਰ ਦੇ ਨਾਲ। ਇਹ ਵੀਜ਼ਾ ਲਈ, ਇਹ ਵੀਜ਼ਾ ਦਾ ਹੁਣ ਪੋਰਸ਼ਨ ਆ ਗਿਆ, ਰਾਈਟ? ਹਾਂਜੀ, ਦਿਸ ਇਜ਼ ਦ ਵੀਜ਼ਾ ਪੋਰਸ਼ਨ। ਜਦੋਂ ਸਕੂਲ ਨੇ ਕਨਫਰਮ ਕਰ ਦਿੱਤਾ ਕਿ ਸਕੂਲ ਨੇ ਕਨਫਰਮ ਕਰ ਦਿੱਤਾ ਇਸ ਬੱਚੇ ਦੇ ਪਾਸ 1 ਸਾਲ ਦਾ ਫੰਡ ਹੈ ਜਾਂ ਫਿਰ 4 ਸਾਲ ਦਾ ਪੂਰਾ ਫੰਡ ਹੈਗਾ ਲਿਕੁਇਡ ਮਨੀ 'ਚ, ਤੇ ਫਿਰ ਉਸ ਤੋਂ ਬਾਅਦ ਤੁਹਾਡਾ ਵੀਜ਼ਾ ਇੰਟਰਵਿਊ ਹੁੰਦਾ। ਤੇ ਵੀਜ਼ਾ ਇੰਟਰਵਿਊ ਇਹ ਸਭ ਤੋਂ ਮੇਨ, ਸਭ ਤੋਂ ਜਿਹਨੂੰ ਕਹਿੰਦੇ ਨਾ ਕੜੀ ਆ, ਮਤਲਬ ਮੋਸਟ ਇੰਪੋਰਟੈਂਟ ਪਾਰਟ ਆਫ ਦ ਚੇਨ ਪੂਰੀ ਚੇਨ ਦੇ। ਵੀਜ਼ਾ ਇੰਟਰਵਿਊ ਜਿੱਥੇ ਮੈਂ ਤੁਹਾਨੂੰ ਸੁਜੈਸਟ ਕਰਾਂਗਾ ਜੋ ਵੀ ਅੱਜ ਸੁਣ ਰਹੇ ਆ, ਚਾਹੇ US ਅਪਲਾਈ ਕਰਨਾ ਚਾਹੇ ਜਾਂ ਫਿਰ ਹੋਰ ਜਿਹੜੀ ਵੀ ਕੰਟਰੀ ਜਿੱਥੇ 1-to-1 ਇੰਟਰਵਿਊ ਹੁੰਦੇ ਆ ਐਮਬੈਸੀ ਤੇ, ਉਹ ਆਹੀ ਹੈ ਕਿ ਤੁਸੀਂ ਉੱਥੇ ਜਾ ਕੇ ਸੱਚ ਬੋਲੋ, ਕੁਛ ਝੂਠ ਨਾ ਮਾਰੋ, ਸੱਚ ਬੋਲੋ। ਉੱਥੇ ਜੋ ਬੰਦਾ ਸਾਹਮਣੇ ਸੁਣ ਰਿਹਾ ਆ, he has taken hundreds and thousands of interview, ਉਹ ਤੁਹਾਡਾ ਝੂਠ ਇੱਕ ਸੈਕਿੰਡ 'ਚ ਫੜ ਸਕਦਾ ਹੈ। ਸੋ ਤੁਹਾਡੀ ਰეკਮੈਂਡੇਸ਼ਨ ਆਪਣੇ ਐਕਸਪੀਰੀਅੰਸ ਦੇ ਨਾਲ ਇਹ ਹੈਗੀ ਕਿ ਸਮਟਾਈਮਸ ਉਹ ਪ੍ਰੋਸੈਸ ਖੁਦ ਕਰਨਾ ਇਜ਼ ਬੈਟਰ ਦੈਨ ਟੂ ਯੂਜ਼ ਐਨ ਏਜੰਸੀ? ਹਾਂਜੀ, 100%। ਏਜੰਟ ਹਮੇਸ਼ਾ ਆਪਣਾ ਫਾਇਦਾ ਦੇਖੇਗਾ। ਏਜੰਟ ਹੋ ਸਕਦਾ ਤੁਹਾਨੂੰ ਸਕਾਲਰਸ਼ਿਪ ਨਾ ਲੱਗਣ ਦੇ, ਤੁਹਾਡੀ ਫਾਈਨੈਂਸ਼ੀਅਲ ਏਡ ਨਾ ਲੱਗਣ ਦੇ। ਕਿਉਂ? ਕਿਉਂਕਿ ਉਹਦੇ ਨਾਲ ਉਹਦਾ ਕਮਿਸ਼ਨ ਜੋ ਆ ਉਹ ਘੱਟ ਹੋ ਰਿਹਾ। ਅਗਰ ਤੁਸੀਂ ਸਮਝੋ $50,000 ਫੀਸ ਭਰਨੀ ਸੀ, ਤੁਸੀਂ $30,000 ਜਾਂ $20,000 ਫੀਸ ਭਰਦੇ ਆ ਲਾਸਟ 'ਚ, ਤਾਂ ਉਹਦਾ ਏਜੰਟ ਦਾ ਕਮਿਸ਼ਨ ਘੱਟ ਹੋ ਗਿਆ। ਏਜੰਟ ਕਦੇ ਵੀ ਨਹੀਂ ਚਾਹੇਗਾ ਕਿ ਤੁਹਾਡੀ ਕਦੇ ਸਕਾਲਰਸ਼ਿਪ ਜਾਂ ਫਿਰ ਫਾਈਨੈਂਸ਼ੀਅਲ ਏਡ ਲੱਗੇ। ਈਵਨ ਇਨ ਕੈਨੇਡਾ, ਈਵਨ ਇਨ ਯੂਨਾਈਟਿਡ ਸਟੇਟਸ। ਤੁਸੀਂ ਇੱਥੇ ਆਪਾਂ ਸਟੱਡੀ ਕਰਨ ਕਿਉਂ ਆਉਂਦੇ ਆ? ਕਿਉਂਕਿ ਹਰ ਚੀਜ਼ ਤੇ ਸਪੈਸ਼ਲਿਟੀ ਕੋਰਸਿਸ ਆ, ਇੱਥੇ ਤੇ ਜਨਰਲ ਕੋਰਸਿਸ ਨਹੀਂ ਹੈਗੇ। ਇੱਥੇ ਜਿਹੜਾ ਕੰਪਿਊਟਰ ਸਾਇੰਸ ਪੂਰਾ ਕੋਰਸ ਨਹੀਂ ਹੈ। ਕੰਪਿਊਟਰ ਸਾਇੰਸ 'ਚ ਤੁਸੀਂ
ਅਗਰ ਤੁਹਾਨੂੰ ਜਾਵਾ ਕਰਨਾ ਤਾਂ ਪੂਰਾ ਤੁਸੀਂ 4 ਸਾਲ ਦੀ ਡਿਗਰੀ ਜਾਵਾ ਦੇ ਕਰ ਸਕਦੇ ਆ, ਪੂਰੀ ਕਿਤੇ ਇੱਕ ਸਪੈਸ਼ਲਿਟੀ ਤੇ ਕਰ ਸਕਦੇ ਆ। ਇੱਥੇ ਸਟੂਡੈਂਟ ਇੱਥੇ ਆਉਣਾ ਪਸੰਦ ਕਰਦੇ ਆ। ਸੋ ਜਦੋਂ ਇਹ ਪ੍ਰੋਸੈਸ ਭਾਵੇਂ ਉਹ ਏਜੰਟ ਜਾਂ ਕੋਈ ਏਜੰਸੀ ਕਰਦੀ ਹੈ ਤੁਹਾਡੇ ਲਈ ਜਾਂ ਤੁਸੀਂ ਖੁਦ ਕਰਦੇ ਹੋ, ਜਦੋਂ ਇਹ ਪ੍ਰੋਸੈਸ ਐਪਲੀਕੇਸ਼ਨ ਸਬਮਿਟ ਕਰਕੇ ਫਿਰ ਵੀਜ਼ਾ ਅਪਲਾਈ ਕਰਕੇ ਉਹਨੂੰ ਵੀ ਹਾਸਿਲ ਕਰਕੇ ਤੁਸੀਂ ਉਹ ਸਾਰਾ ਹੋ ਜਾਂਦਾ ਹੈ, ਕੰਸੀਡਰੇਸ਼ਨ ਇੰਪਲੋਇਮੈਂਟ ਬਾਰੇ ਕਦੋਂ ਆਉਂਦੀ ਹੈ ਕਿ ਇਸ ਡਿਗਰੀ ਨਾਲ ਮੈਨੂੰ ਕਿੱਥੇ ਇੰਪਲੋਇਮੈਂਟ ਮਿਲੇਗੀ, ਮੈਨੂੰ ਵਾਪਸ ਆਉਣਾ ਪੈਣਾ ਇੰਡੀਆ ਜਾਂ ਮੈਨੂੰ ਅਬਰੋਡ ਹੀ ਇੰਪਲੋਇਮੈਂਟ ਮਿਲ ਜਾਊਗੀ, ਉਹ ਕਿੱਥੇ ਫੈਕਟਰ ਇਨ ਹੁੰਦੀ ਹੈ ਡਿਸੀਜਨ ਵਿੱਚ? ਦੇਖੋ ਜੀ, ਪਹਿਲੀ ਗੱਲ ਤੇ US ਕੈਨੇਡਾ ਜਾਂ ਜੋ ਵੀ ਬੜੀ ਕੰਟਰੀ ਤੇ ਐਜੂਕੇਸ਼ਨ ਦੀ ਬਹੁਤ ਵੈਲਿਊ ਆ। ਉਹ ਕੰਟਰੀ ਕਦੇ ਨਹੀਂ ਚਾਹੁੰਦੀ ਕਿ ਤੁਸੀਂ ਪੜ੍ਹਾਈ ਕਰਨ ਤੋਂ ਬਾਅਦ ਇੱਥੇ ਰੁਕੋ, ਤੇ ਤੁਹਾਨੂੰ ਲੀਗਲੀ ਇੱਕ ਕੋਈ ਵੀ ਆਪਣਾ ਬੌਂਡ ਪਿੱਛੇ ਸ਼ੋ ਕਰਨਾ ਪੈਂਦਾ ਹੈ ਕਿ ਹਾਂ ਜੀ ਮੇਰੇ ਕੋਲ ਇੱਥੇ ਕੰਮ ਹੈਗਾ ਜਾਂ ਮੇਰੇ ਕੋਲ ਇੱਥੇ ਕੰਟੈਕਟ ਹੈਗੇ ਆ, ਤੇ ਉਹ ਤਾਂ ਤੁਸੀਂ ਲੀਗਲੀ ਸ਼ੋ ਕਰਦੇ ਆ। ਪਰ ਹਰ ਇੱਕ ਬੰਦੇ ਨੂੰ ਇਹ ਹੁੰਦਾ ਕਿ ਨਹੀਂ ਜੀ ਮੈਂ ਇੱਥੇ US ਜਾਂ ਕੈਨੇਡਾ ਰਹਿ ਕੇ ਆਪਣੀ ਜੌਬ ਕਰਨੀ ਹੈ, ਤੇ ਜੌਬ ਦੀ ਤੁਸੀਂ ਜਦੋਂ ਤੁਸੀਂ ਦੇਖ ਰਹੇ ਹੋ ਮਾਰਕੀਟ ਦੀ ਵੈਲਿਊ ਕੀ ਹੈ, ਮਾਰਕੀਟ ਕੀ ਡਿਮਾਂਡ ਕਰ ਰਿਹਾ ਹੈ, ਕਿਹੋ ਜੀ ਮਤਲਬ ਸਕਿੱਲ ਦੀ ਨੀਡ ਹੈਗੀ ਆ, ਉਹ ਤਾਂ ਜ਼ਰੂਰ ਦੇਖਦੇ ਹੀ ਆ। ਪਰ ਇੱਕ ਬੰਦੇ ਦਾ ਪੈਸ਼ਨ ਵੀ ਹੁੰਦਾ ਹੈ, ਕੋਈ ਵੀ ਸਪੈਸੀਫਿਕ ਕੋਰਸ ਕੋਈ ਕਰਨਾ ਚਾਹੁੰਦਾ ਹੈ ਜਿੱਦਾਂ ਉਹਦਾ ਪੈਸ਼ਨ ਵੀ ਹੁੰਦਾ ਹੈ, ਤੇ ਉਹ ਅਗਰ ਪੈਸ਼ਨ ਦੇ ਹਿਸਾਬ ਨਾਲ ਕੋਰਸ ਕਰ ਰਿਹਾ ਤਾਂ ਉਹਨੂੰ ਥੋੜਾ ਮਤਲਬ ਹੋ ਸਕਦਾ 50-50% ਚਾਂਸ ਹੁੰਦੇ ਜੌਬ ਜਾਂ ਫਿਰ ਇੰਪਲੋਇਮੈਂਟ ਮਿਲਣ ਦੇ ਜਾਂ ਨਾ ਮਿਲਣ ਦੇ। ਤੇ ਇੱਥੇ ਵੀਜ਼ਾ ਕਿੱਥੇ ਫੈਕਟਰ ਹੁੰਦਾ ਹੈ ਕਿ ਜਿਸ ਵੀਜ਼ੇ ਦੇ ਰਾਹੀਂ ਤੁਸੀਂ ਆਏ ਹੋ ਉਹ ਵੀਜ਼ਾ ਫੈਸਿਲਿਟੇਟ ਨਹੀਂ ਕਰਦਾ ਕਿ ਤੁਹਾਨੂੰ ਇੰਪਲੋਇਮੈਂਟ ਮਿਲੇ? ਹਾਊ ਡੂ ਯੂ ਓਵਰਕਮ ਦੈਟ ਲੀਗਲੀ? ਯੂਜੂਅਲੀ ਕੀ ਹੁੰਦਾ ਜੀ, ਅਗਰ US ਦੀ ਗੱਲ ਕਰੀਏ, ਕੈਨੇਡਾ ਦੀ ਗੱਲ ਕਰੀਏ, ਜਿੰਨੇ ਸਾਲ ਤੁਸੀਂ ਪੜ੍ਹਦੇ ਹੋ ਉਨੇ ਹੀ ਸਾਲ ਤੁਹਾਨੂੰ ਵਰਕ ਪਰਮਿਟ ਮਿਲਦਾ ਹੈ, ਫੁੱਲ ਟਾਈਮ ਦਾ ਵਰਕ ਪਰਮਿਟ ਤੁਹਾਨੂੰ ਮਿਲਦਾ ਹੈ। ਪਰ ਉਸ ਵਰਕ ਪਰਮਿਟ ਖਤਮ ਹੋਣ ਤੋਂ ਬਾਅਦ ਤੁਹਾਡਾ ਅੱਗੇ ਦਾ ਕੀ ਪਲਾਨ ਹੈ ਉਹ ਕੰਟਰੀ ਦੇ ਰੂਲਸ ਬਹੁਤ ਡਿਪੈਂਡ ਕਰਦੇ ਆ ਉੱਤੇ। ਜਿਵੇਂ ਕੈਨੇਡਾ ਯੂਜੂਅਲੀ ਸਟੇ ਬੈਕ ਕਰਨਾ ਈਜ਼ੀ ਹੋ ਜਾਂਦਾ ਹੈ, US ਤੇ ਸਟੇ ਬੈਕ ਕਰਨਾ ਹਾਰਡ ਹੋ ਜਾਂਦਾ ਹੈ। US ਦੇ ਵੀਜ਼ਾ ਕਾਫੀ ਸਾਰੇ ਲੋਟਰੀ ਬੇਸ ਦੇ ਉੱਤੇ ਚੱਲਦੇ ਆ, ਕਾਫੀ ਸਾਰੇ ਏਦਾਂ ਹੁੰਦੇ ਆ, ਤੇ ਤੁਹਾਨੂੰ ਇੰਪਲੋਇਮੈਂਟ ਵੀ ਜੋ ਹੈਗੀ ਆ ਠੀਕ ਹੈ, ਤੁਸੀਂ ਆਪਣੇ ਵਰਕ ਪਰਮਿਟ ਦੇ ਡਿਊਰਿੰਗ ਲੈ ਸਕਦੇ ਆ, ਪਰ ਤੁਹਾਡਾ ਜੋ ਪਲਾਨ ਹੁੰਦਾ ਉਹ ਅੱਗੇ ਦਾ ਤੁਸੀਂ ਜ਼ਿਆਦਾਤਰ ਰੱਖੋ ਮਤਲਬ ਇਸ ਤੋਂ ਬਾਅਦ ਕੀ ਹੋਏਗਾ। ਪਰ ਜ਼ਿਆਦਾਤਰ ਅਗਰ ਤੁਸੀਂ US ਆ ਰਹੇ ਆ ਪੜ੍ਹਨ ਵਾਸਤੇ ਤਾਂ ਆਹੀ ਸੋਚਿਓ ਕਿ ਮੈਂ ਸਕਿੱਲ ਗੇਨ ਕਰਨ ਚੱਲਿਆ, ਮੈਂ ਉੱਥੇ ਬਸਣ ਨਹੀਂ ਚੱਲਿਆ, ਕਿਉਂਕਿ ਇੱਥੇ ਬਸਣਾ is actually much harder than settling down in Canada. And one last question, ਤੁਹਾਡਾ ਜੋ ਐਕਸਪੀਰੀਅੰਸ ਰਿਹਾ ਤੁਸੀਂ ਔਨ ਯਰ ਓਨ ਇੰਡੀਆ ਤੋਂ ਵੀ ਕੀਤਾ ਹੈ, ਇੱਥੇ ਵੀ ਆ ਕੇ ਜੋ ਥੋੜਾ ਬਹੁਤ ਤੁਸੀਂ ਸਾਨੂੰ ਦੱਸਿਆ ਕਿ ਤੁਹਾਡਾ ਐਕਸਪੀਰੀਅੰਸ ਕਾਫੀ ਸੈਲਫ ਸਫੀਸ਼ੀਐਂਟ ਤੇ ਇੰਡੀਪੈਂਡੈਂਟ ਰਿਹਾ ਹੈ, ਬਟ ਤੁਹਾਡੇ ਐਕਸਪੀਰੀਅੰਸ ਵਿੱਚ ਕੋਈ ਇੱਦਾਂ ਦੀ ਏਜੰਸੀਜ਼ ਇੱਥੇ USA ਵਿੱਚ ਜਾਂ ਲੀਗਲ ਏਡਸ ਕਹਿ ਲਓ, ਕੋਈ ਇੱਦਾਂ ਦੇ ਸੀਗੇ ਜਿਨ੍ਹਾਂ ਨੇ ਸ਼ਾਇਦ ਤੁਹਾਨੂੰ ਮਿਸਗਾਈਡ ਕੀਤਾ ਹੋਏ ਕਿ ਓਕੇ ਤੁਸੀਂ ਇਸ ਰਾਸਤੇ ਨਾਲ ਤੁਸੀਂ ਇੱਥੇ ਸੈਟਲ ਹੋ ਸਕਦੇ ਹੋ even though that was maybe not a legitimate way? ਕਾਫੀ ਸਾਰੇ ਤਰੀਕੇ ਹੁੰਦੇ ਆ ਜੀ। ਕੋਈ ਕਹਿੰਦਾ ਹੈ ਕਿ ਤੁਸੀਂ ਆਪਣਾ ਵੀਜ਼ਾ ਓਵਰਸਟੇ ਕਰਕੇ ਇੱਥੇ ਰੁਕ ਜਾਓ, ਉਹਦੇ ਨਾਲ ਤੁਸੀਂ ਸਿੱਧਾ ਇਲੀਗਲ ਹੋ ਜਾਂਦੇ ਹੋ ਇੱਥੇ। ਤੁਸੀਂ ਅਗਰ ਓਵਰਸਟੇ ਕਰ ਜਾਂਦੇ ਆ ਕੰਟਰੀ ਦੇ ਅੰਦਰ ਤੁਸੀਂ ਇਲੀਗਲ ਹੋ ਜਾਂਦੇ। ਤੁਸੀਂ ਕਿੱਥੇ ਵੀ ਛੋਟੀ ਤੋਂ ਛੋਟੀ ਚੀਜ਼ ਦੇ ਅੰਦਰ ਵੀ ਅਗਰ ਤੁਸੀਂ ਪੁਲਿਸ ਦੇ ਨਾਲ ਜਾਂ ਫਿਰ ਕੋਈ ਵੀ ਜਿੱਦਾਂ ਅਗਰ ਤੁਸੀਂ ਫਲਾਈਟ ਤੱਕ ਹੀ ਵੋਟ ਕਰ ਸਕਦੇ ਹੋ ਅਗਰ ਤੁਸੀਂ ਇਲੀਗਲ ਹੋ ਗਏ। ਮਤਲਬ ਇੰਨਾ ਸਟ੍ਰਿਕਟ ਇੱਥੇ ਪ੍ਰੋਸੈਸ ਹੈਗਾ, ਬਿਕਾਜ਼ ਯੂ ਡੋਂਟ ਹੈਵ ਦ ਪੇਪਰ ਵਰਕ। ਤੁਸੀਂ ਐਕਸਪਾਇਰਡ ਪਾਸਪੋਰਟ, ਐਕਸਪਾਇਰਡ ਵੀਜ਼ਾ ਲੈ ਕੇ ਘੁੰਮ ਰਹੇ ਆ ਤੇ ਉਹ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਲੋਕ ਕਹਿੰਦੇ ਆ, ਵਕੀਲ ਵੀ ਕਹਿੰਦੇ ਆ ਓਵਰਸਟੇ ਕਰ ਜਾਓ ਜਾਂ ਫਿਰ ਕੋਈ ਹੋਰ ਤਰੀਕੇ ਦਾ ਵੀਜ਼ਾ ਅਪਲਾਈ ਕਰ ਲਓ, ਅਸਾਈਲਮ ਅਪਲਾਈ ਕਰ ਲਓ। ਥੀਸ ਆਰ ਸਮ ਬੋਲਡ ਡਿਸੀਜਨਸ ਟੂ ਮੇਕ। ਹੋਣਾ ਇਹ ਚਾਹੀਦਾ ਹੈ ਕਿ ਜਦੋਂ ਹੀ ਤੁਸੀਂ ਇੱਥੇ ਕੋਰਸ ਕਰਨ ਆ ਰਹੇ ਹੋ ਤੇ ਪੜ੍ਹਾਈ ਕਰਨ ਆ ਰਹੇ ਹੋ, ਤੁਹਾਡਾ ਪਹਿਲੇ ਤੋਂ ਗੋਲ ਹੋਣਾ ਚਾਹੀਦਾ ਕਿ ਮੈਂ ਅੱਗੇ ਕੀ ਕਰਨਾ, ਮੈਂ ਸਕਿੱਲ ਲੈਣ ਚੱਲਿਆ, ਪਹਿਲੇ ਪੜ੍ਹਾਈ ਤੇ ਫੋਕਸ ਕਰੀਏ, ਬਾਅਦ ਚ ਸੈਟਲਮੈਂਟ ਤੇ ਫੋਕਸ ਕਰੀਏ। ਥੈਂਕ ਯੂ ਸੋ ਮਚ। Please go ahead. ਇੱਕ ਲਾਸਟ ਚੀਜ਼ ਮੈਂ ਐਡਿੰਗ ਕਰਨਾ ਚਾਹੁੰਦਾ, ਜਿੱਦਾਂ ਜ਼ਿਆਦਾਤਰ ਏਜੰਟ ਦਾ ਹੁੰਦਾ, ਮੇਰੇ ਆਪ ਦੇ ਕਾਫੀ ਸਾਰੇ ਫਰੈਂਡ ਆ ਜੋ ਇਸ ਚੀਜ਼ 'ਚ ਮਤਲਬ ਗੁੰਮਰਾਹ ਹੋਏ ਆ, ਉਹਨਾਂ ਨੂੰ ਥੋੜਾ ਭੜਕਾਇਆ, ਮਤਲਬ ਇੱਕ ਤਰੀਕੇ ਨਾਲ ਗੁੰਮਰਾਹ ਕੀਤਾ ਗਿਆ ਕਿ ਜਿੱਦਾਂ ਉਹ ਕਹਿੰਦੇ ਕੈਨੇਡਾ ਤੁਸੀਂ ਚਲੇ ਜਾਓ, ਤੁਸੀਂ ਬਸ ਇੱਕ ਛੋਟਾ ਜਿਹਾ ਕੋਰਸ ਕਰਕੇ ਇੰਨੇ ਲੱਖ ਰੁਪਏ ਦੇ ਦਿਓ ਤੇ ਬਟ ਦ ਕੋਰਸ ਇਟਸੈਲਫ ਹੈਜ਼ ਨੋ ਵੈਲਿਊ ਇਨ ਦਿਸ ਸੋਸਾਇਟੀ। ਮਤਲਬ ਉਸ ਕੋਰਸ ਦੀ ਜ਼ੀਰੋ ਵੈਲਿਊ ਆ। ਉਹ ਏਦਾਂ ਦੇ ਕੋਰਸ ਵਾਸਤੇ ਤੁਹਾਨੂੰ ਇੱਥੇ ਭੇਜਦੇ ਆ, ਉਹਨਾਂ ਨੂੰ ਆਪਣਾ ਪੈਸਾ ਮਿਲ ਜਾਂਦਾ, ਉਹਨਾਂ ਨੂੰ ਕਮਿਸ਼ਨ ਵੀ ਮਿਲ ਜਾਂਦੀ ਆ, ਪਲੱਸ ਮਤਲਬ
ਤੁਹਾਨੂੰ ਪੇਜ ਤੇ ਆ ਤੇ ਜਾਂਦੇ ਬੰਦਾ ਵੀ ਖੁਸ਼ ਹੋ ਜਾਂਦਾ, ਹਾਂ ਚਲੋ ਮੈਂ ਚੱਲਿਆ, ਮੇਰਾ ਵੀਜ਼ਾ ਲੱਗ ਗਿਆ, ਸਭ ਕੁਝ ਹੋ ਗਿਆ, ਔਰ ਉਸ ਕੀਤੀ ਗਈ ਪੜ੍ਹਾਈ ਦਾ ਅੱਗੇ ਕੋਈ ਫਿਊਚਰ ਨਹੀਂ ਹੈ। ਇਹੋ ਜਿਹੇ ਇੱਥੇ ਵੀ ਕੋਰਸਿਸ ਹੈਗੇ ਆ। ਆਫ ਕੋਰਸ ਆਈ ਐਮ ਸ਼ੋਰ, ਐਂਡ ਇਹੀ ਸਾਡੀ ਅੱਜ ਗੱਲ ਚੱਲ ਰਹੀ ਹੈ। ਥੈਂਕ ਯੂ ਸੋ ਮਚ ਫॉर योर ਇਨਸਾਈਟ ਐਂਡ ਵੀ ਅਪਰੀਸ਼ੀਏਟ ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਸਾਡੇ ਨਾਲ ਅਨੋਨਿਮਸਲੀ। ਇੱਕ ਸਟੂਡੈਂਟ ਦੇ ਤੌਰ ਤੇ ਜੋ ਇੰਡੀਆ ਤੋਂ ਆਇਆ ਇਸ ਤਰ੍ਹਾਂ ਵੀਜ਼ਾ ਲੈ ਕੇ ਲੈਜਿਟਿਮੇਟ ਤਰੀਕੇ ਨਾਲ ਤੇ ਆਪਣੇ ਸੈਲਫ ਸਫੀਸ਼ੀਐਂਟ ਵੇਜ਼ ਨਾਲ ਅਵੋਇਡ ਕੀਤਾ ਹੈ ਬਿਕਮਿੰਗ ਅ ਵਿਕਟਮ ਆਫ ਸੱਚ ਸਕੈਮਸ। ਥੈਂਕ ਯੂ ਸੋ ਮਚ। ਇੱਥੇ ਆਪਾਂ ਰੁਕਦੇ ਇੱਕ ਛੋਟੀ ਜਿਹੀ ਬ੍ਰੇਕ ਲਈ, ਤੁਸੀਂ ਵੀ ਜੁੜੇ ਰਹੋ, ਕਨਵਰਸੇਸ਼ਨ ਇਦਾਂ ਹੀ ਜਾਰੀ ਰਹੂਗੀ। ਜੋ ਇੰਡੀਆ ਤੋਂ ਆਉਂਦੇ ਪੜ੍ਹਾਈ ਕਰਨ ਲਈ ਐਂਡ ਜਦੋਂ ਉਹਨਾਂ ਦੇ ਨਾਲ ਫਰਾਡ ਹੁੰਦਾ ਹੈ ਤੇ ਉਹਨਾਂ ਦੇ ਵੀਜ਼ਾਸ ਵਾਇਓਲੇਟ ਹੁੰਦੇ ਹੈ, ਉਹ ਕਿਉਂ ਹੁੰਦਾ ਹੈ? ਜੋ ਟੌਪਿਕਸ ਇੱਥੇ ਦੀ ਵਸਦੀ ਕਮਿਊਨਿਟੀ ਅਬਰੋਡ ਦੀ ਵਸਦੀ ਕਮਿਊਨਿਟੀ ਨੂੰ ਵੀ ਛੇੜਦਾ ਹੈ ਤੇ ਇੰਡੀਆ ਨੂੰ ਵੀ ਅਫੈਕਟ ਕਰਦਾ ਹੈ ਬਿਕੋਜ਼ ਸਟੂਡੈਂਟਸ ਤਾਂ ਉਹ ਇੰਡੀਆ ਤੋਂ ਹੀ ਆ ਰਹੇ ਹੈ, ਭਾਵੇਂ ਉਹ ਆਪਣਾ ਇੱਕ ਫਿਊਚਰ ਬਿਹਤਰ ਕਰਨ ਲਈ ਆ ਰਹੇ ਹੈ, ਪੜ੍ਹਾਈ ਕਰਨ ਲਈ ਆ ਰਹੇ ਹੈ, ਜਾਂ ਉਹਨਾਂ ਨੂੰ ਕਿਸੇ ਨੇ ਮਿਸਗਾਈਡ ਕੀਤਾ ਹੈ, ਉਹਨਾਂ ਨੂੰ ਐਡਵਾਂਟੇਜ ਲੈ ਕੇ, ਉਹਨਾਂ ਨੇ ਪੈਸਾ ਲੈ ਕੇ ਉਹਨਾਂ ਨੂੰ ਇਹ ਦੱਸਿਆ ਕਿ ਕੋਈ ਗੱਲ ਨਹੀਂ, ਤੁਸੀਂ ਵੀਜ਼ੇ ਦੇ ਰਾਹੀਂ ਪੜ੍ਹਾਈ ਦੇ ਰਾਹੀਂ ਵੀਜ਼ਾ ਲੈ ਕੇ ਉੱਥੇ ਜਾ ਕੇ ਸੈਟਲ ਹੋ ਸਕਦੇ ਹੋ। ਇਹ ਚੀਜ਼ ਗਲਤ ਹੈ। ਜਿੱਦਾਂ ਸਾਨੂੰ ਅੱਜ ਦੱਸਿਆ, ਭਾਵੇਂ ਉਹ ਇੰਡੀਆ ਤੋਂ ਏਜੰਸੀ ਵਾਲੇ ਹੋਣ, ਭਾਵੇਂ ਇੱਥੇ ਦੇ ਲਾਇਰਸ ਹੋਣ, ਜਾਂ ਭਾਵੇਂ ਸਟੂਡੈਂਟਸ ਹੋਣ ਜਿਨ੍ਹਾਂ ਦਾ ਆਪਣਾ ਐਕਸਪੀਰੀਅੰਸ ਅੱਜ ਸ਼ੇਅਰ ਹੋਇਆ ਇਸ ਐਪੀਸੋਡ ਵਿੱਚ, ਇੰਡੀਆ ਵਿੱਚ ਇਸ ਤਰ੍ਹਾਂ ਦੀ ਕਿੰਨੀ ਹੀ ਏਜੰਸੀਜ਼ ਹੈ। ਤੁਸੀਂ ਪੰਜਾਬ ਜਾਓ ਤੇ ਹਰ ਇੱਕ ਸਾਈਨ ਕੋਨੇ ਤੇ ਲੱਗਿਆ ਹੁੰਦਾ ਹੈ ਕਿ ਤੁਸੀਂ ਵੀ ਜਾ ਕੇ USA, ਕੈਨੇਡਾ, ਆਸਟ੍ਰੇਲੀਆ ਸੈਟਲ ਹੋ ਸਕਦੇ ਹੋ ਐਜੂਕੇਸ਼ਨ ਦੇ ਰਾਹੀਂ। ਉਹ ਸਾਰੇ ਸਕੈਮ
ਸਕੈਮ ਆਰਟਿਸਟ ਸਟੂਡੈਂਟਸ ਦੀ ਐਡਵਾਂਟੇਜ ਲੈਂਦੇ ਆ, ਉੱਥੇ ਵੀ ਐਡਵਾਂਟੇਜ ਲੈਂਦੇ ਆ, ਉਹਨਾਂ ਦਾ ਪੈਸਾ ਲੈਂਦੇ ਆ। ਇੱਥੇ ਆ ਕੇ ਫਿਰ ਜਦੋਂ ਉਹਨਾਂ ਦੀ ਪੜ੍ਹਾਈ ਉਹਨਾਂ ਨੂੰ ਇਹ ਚੀਜ਼ ਦਿਖਾਉਂਦੀ ਕਿ ਤੁਸੀਂ ਇਸ ਪੜ੍ਹਾਈ ਦੇ ਰਾਹੀਂ ਨਾ ਤਾਂ ਇੱਥੇ ਸੈਟਲ ਹੋ ਸਕਦੇ ਹੋ ਲੌਂਗ ਟਰਮ, ਨਾ ਤੁਹਾਨੂੰ ਜੌਬ ਕਰਨ ਦਾ ਓਪਰਚੁਨਿਟੀ ਮਿਲ ਸਕਦੀ ਹੈ ਬਿਕੋਜ਼ ਤੁਹਾਨੂੰ ਵਰਕ ਆਥੋਰਾਈਜ਼ੇਸ਼ਨ ਨਹੀਂ ਹੈਗੀ ਵੀਜ਼ੇ ਦੇ ਅੰਡਰ। ਉਹ ਜਦੋਂ ਇੱਥੇ ਆ ਕੇ ਉਹਨਾਂ ਦੇ ਪੈਸੇ ਖਤਮ ਹੋ ਜਾਂਦੇ ਆ, ਫਿਰ ਉਹ ਇਲੀਗਲ ਇੰਪਲੋਇਮੈਂਟ ਦੇ ਵੀ ਸ਼ਿਕਾਰ ਬਣਦੇ ਆ, ਜਿੱਥੇ ਉਹਨਾਂ ਦੀ ਅਬਿਊਜ਼ ਹੁੰਦਾ ਹੈ ਵੇਰੀਅਸ ਇੰਪਲੋਇਰਸ ਦੇ ਨਾਲ। ਤੇ ਇਹ ਤਾਂ ਚਲੋ ਵੱਖਰਾ ਟੌਪਿਕ ਹੈ, ਬਟ ਅੱਜ ਗੱਲ ਹੋ ਰਹੀ ਹੈ ਸਟੂਡੈਂਟਸ ਦੀ। ਅਗਰ ਤੁਹਾਡਾ ਵੀ ਇਸ ਤਰ੍ਹਾਂ ਦਾ ਕੋਈ ਐਕਸਪੀਰੀਅੰਸ ਹੈ, ਤੁਸੀਂ ਹਮੇਸ਼ਾ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ashmita@justbroadcasting.com, info@justbroadcasting.com। ਸਾਡਾ ਇਸ ਥਰਸਡੇ ਦਾ ਮੁੱਦਾ ਹਰ ਹਫਤੇ ਇਹੀ ਤਰ੍ਹਾਂ ਦਾ ਹੋਏਗਾ, ਜੋ ਇੱਥੇ ਦੀ ਵਸਦੀ ਕਮਿਊਨਿਟੀ ਤੇ ਜੋ ਇੰਡੀਆ ਦੀ ਵਸਦੀ ਕਮਿਊਨਿਟੀ ਉਹਨਾਂ ਦੇ ਇਸ਼ੂਜ਼ ਨੂੰ ਛੇੜੇ। ਬਿਕੋਜ਼ ਇਹ ਸਿਰਫ ਇਨਫ ਨਹੀਂ ਹੈਗਾ ਸਾਡੇ ਲਈ ਕਿ ਪੰਜਾਬ ਤੇ ਪੰਜਾਬ ਦੇ ਸਿਆਸਤ ਦੀ ਗੱਲ ਹੋਏ। ਜਦੋਂ ਆਪਾਂ ਅਮਰੀਕਾ ਜਾਂ ਕੈਨੇਡਾ ਜਾਂ UK ਆਸਟ੍ਰੇਲੀਆ 'ਚ ਰਹਿ ਰਹੇ ਹਾਂ ਤਾਂ ਇੱਥੇ ਦੀ ਵੀ ਗੱਲ ਹੋਣੀ ਚਾਹੀਦੀ ਹੈ। ਐਂਡ ਅਮਰੀਕਾ ਵਸਦੇ ਸਾਰੇ ਸਿਟੀਜ਼ਨਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇੱਥੇ ਦੀ ਗਵਰਨਮੈਂਟ ਇਸ ਚੀਜ਼ ਨੂੰ ਬਿਲਕੁਲ ਵੀ ਟੋਲਰੇਟ ਨਹੀਂ ਕਰਦੀ ਤੇ ਰੂਲਸ ਹੋਰ ਵੀ ਸਟ੍ਰਿਕਟ ਹੋ ਰਹੇ ਹੈ। ਸਿਰਫ ਪਿਛਲੇ ਸਾਲ ਦੀ ਹੀ ਗੱਲ ਹੈ ਕਿ 130 ਸਟੂਡੈਂਟਸ ਅਰੈਸਟ ਹੋਏ ਸੀ ਤੇ ਡਿਪੋਰਟ ਹੋਏ ਸੀ ਸਟਿੰਗ ਆਪਰੇਸ਼ਨ ਵਿੱਚ, ਜੋ ਆਈਸ ਏਜੰਸੀ, ਇਮੀਗ੍ਰੇਸ਼ਨ ਕਸਟਮਸ ਐਂਡ ਇਨਫੋਰਸਮੈਂਟ ਏਜੰਸੀ ਨੇ ਕੰਡਕਟ ਕੀਤਾ। ਉਹਨਾਂ ਨੂੰ ਟਰੈਪ ਕਰਕੇ ਇੱਕ ਫੇਕ ਯੂਨੀਵਰਸਿਟੀ ਵਿੱਚ ਫੜਿਆ ਗਿਆ ਤੇ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰਕੇ ਡਿਪੋਰਟ ਕੀਤਾ ਗਿਆ ਤੇ ਉਹਨਾਂ ਤੇ ਇਲਜ਼ਾਮ ਲਗਾਇਆ ਗਿਆ ਕਿ ਉਹ ਜਾਣਬੁੱਝ ਕੇ ਇੱਕ ਨਕਲੀ ਯੂਨੀਵਰਸਿਟੀ ਵਿੱਚ ਇਨਰੋਲ ਸੀਗੇ, ਸਿਰਫ ਤਾਂ ਸਿਰਫ ਇੱਥੇ ਸੈਟਲ ਹੋਣ ਦੇ ਲਈ। ਸੋ ਅਗਰ ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੈ, ਤੁਸੀਂ ਪਲੀਜ਼ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਸਾਡਾ ਇਹੀ ਮਕਸਦ ਹੈ ਇਸ ਪ੍ਰੋਗਰਾਮ ਦੇ ਨਾਲ ਕਿ ਜੋ ਸਾਡੀ ਸਭ ਤੋਂ ਵਲਨਰੇਬਲ ਪੋਪੂਲੇਸ਼ਨਸ ਹੈਗੀ, ਭਾਵੇਂ ਉਹ ਸਾਡੇ ਨਏ ਇਮੀਗ੍ਰੈਂਟਸ ਹੋਣ, ਭਾਵੇਂ ਉਹ ਸਾਡੇ ਬੱਚੇ ਹੋਣ, ਜਾਂ ਭਾਵੇਂ ਜੋ ਇੱਥੇ ਦੇ ਵਸਦੇ ਕਮਿਊਨਿਟੀ ਮੈਂਬਰਸ ਹੋਣ ਜਿਨ੍ਹਾਂ ਨੂੰ ਇੱਥੇ ਦੇ ਸਿਸਟਮ ਦੀ ਜਾਣਕਾਰੀ ਨਹੀਂ ਹੈਗੀ, ਉਹਨਾਂ ਨੂੰ ਆਪਾਂ ਸਟਰੈਂਥਨ ਕਰਨਾ ਹੈ। ਇਹੀ ਹੈਗਾ ਅੱਜ ਦਾ ਮੁੱਦਾ ਤੇ ਇਹੀ ਹੈਗਾ ਇਸ ਐਵਰੀ ਥਰਸਡੇ ਐਪੀਸੋਡ ਦਾ ਮੇਨ ਗੋਲ ਕਿ ਜੋ ਤੁਸੀਂ ਜਿੱਥੇ ਰਹਿ ਰਹੇ ਹੋ ਤੁਹਾਨੂੰ ਉਸ ਸਿਸਟਮ ਦਾ ਪਤਾ ਹੋਣਾ ਚਾਹੀਦਾ ਹੈ ਐਂਡ ਉਸ ਸਿਸਟਮ ਵਿੱਚ ਕੀ ਹੋ ਰਿਹਾ ਹੈ, ਭਾਵੇਂ ਉਹ ਸਾਡੀ ਕਮਿਊਨਿਟੀ ਦੀ ਮਾੜੀ ਗੱਲ ਹੋਏ ਜਾਂ ਅੱਛੀ ਗੱਲ ਹੋਏ। ਦੋਨੋਂ ਚੀਜ਼ਾਂ ਦੀ ਜਾਣਕਾਰੀ ਦੇ ਨਾਲ ਹੀ ਆਪਾਂ ਬਿਹਤਰ ਹੋ ਸਕਦੇ ਹਾਂ, ਮੋਰ ਇਨਫੋਰਮਡ ਹੋ ਸਕਦੇ ਹਾਂ ਤੇ ਸਟਰੋਂਗਰ ਕਮਿਊਨਿਟੀ ਹੋ ਸਕਦੇ ਹਾਂ। ਬਟ ਪ੍ਰੋਗਰਾਮ ਇਸ ਤਰ੍ਹਾਂ ਹੀ ਹਰ ਹਫਤੇ ਜਾਰੀ ਰਹੇਗਾ ਤੇ ਮੁੱਦਾ ਤਾਂ ਤੁਸੀਂ ਦੇਖਦੇ ਰਹਿੰਦੇ ਹੋ ਮੰਡੇ ਟੂ ਫਰਾਈਡੇ। ਬਟ ਮੈਨੂੰ ਇਜਾਜ਼ਤ ਦਿਓ ਅੱਜ ਲਈ। ਸਤਿ ਸ੍ਰੀ ਅਕਾਲ।